ਤੈਨੂੰ ਤਾਂ ਮੈਂ ਕਦੇ ਭੁੱਕਾ ਵਾਲੇ ਨਾ ਲਿਆ ਦਿਆ। ਮੇਰੇ ਸਾਲੇ ਦੀ ਸਾਰਾ ਦਿਨ ਘਰੇ ਆਏ ਲੁੱਟੀ ਰਹੂ ਜਿਵੇਂ ਗਧਾ ਸਵਾਹ ਚ ਲਿਟਿਆ ਰਹਿੰਦਾ ਗਾ। ਤੂੰ ਕਰ ਲਿਆ ਕਰ ਘਰੇ ਕੰਮ, ਮੈਂ ਖੇਤ ਵਗ ਜਾ ਕਰੂੰਗੀ। ਉਹ ਚੱਲ ਵਗ ਜਾ ਨੀ, ਮੈਂ ਤਾਂ ਐਵੇਂ ਦਿਮਾਗ ਨਾ ਮੇਰਾ ਖਾ, ਲੱਤ ਵੱਢ ਦੂੰ ਮੇਰੇ ਸਾਲੇ ਦੀ। ਜੇ ਵਗ ਜਾ ਖੇਤ, ਆਪੇ ਲਿਆ ਦੂੰ ਰੋਟੀ ਮੈਂ ਤੈਨੂੰ। ਮੈਂ ਇੱਧਰ ਝਾਕ ਵੇ, ਜਨਾਨੀਆਂ ਵਾਂਗੂ ਉੱਧਰ ਝਾਕੀ ਜਾਂਦਾ ਹੁਣ। ਨਾ ਤੈਨੂੰ ਸ਼ਰਮ ਨੀ ਆਈ? ਆਪਦੀ ਮਾਂ ਨੂੰ ਮਾਰਨ ਲੱਗਿਆ ਸੀ ਤੂੰ? ਤੇਰੇ ਵਰਗੀ ਦੀ ਚਮੜੀ ਦਾ ਨਾ ਮੈਂ ਚੰਗੀ ਤਰ੍ਹਾਂ ਛਿਲਦਾ। ਉਹ ਤਾਂ ਤੂੰ ਥਾਣੇ ਚੱਲ, ਤੈਨੂੰ ਦੱਸਦਾ ਪਤਾ। ਅਸੀਂ ਸਰ ਕੁਛ ਨੀ ਕਰਿਆ ਹੈਗਾ ਜੀ। ਲੈ ਮੈਨੂੰ ਕਹਿੰਦਾ ਚਾਹ ਧਰ ਲੈ, ਆ ਪਤਾ ਨੀ ਕਿੱਧਰ ਨੰਗੇ ਬੈਠੇ ਬੇੜੇ ਵਾਲੇ। ਨੀ ਸੋਨੀਆ, ਹਾਏ ਨੀ ਪੱਟੇ ਕੀ ਹੋ ਗਿਆ? ਨੀ ਲੱਭੋ ਕੀ ਹੋ ਗਿਆ, ਕਿਉਂ ਰੋਈ ਜਾਂਦੀ ਹੈ? ਨੀ ਘਰ ਮੈਨੂੰ ਤੇ ਅਭੀ ਨੂੰ ਪੁਲਿਸ ਫੜ ਕੇ ਲੈ ਗਈ। ਉਹ ਮੈਂ ਮਰ ਜਾ, ਕਾ ਤੋਂ ਕਿਉਂ ਫੜ ਕੇ ਲੈ ਗਈ ਪੁਲਿਸ? ਨੀ ਮੇਰੀ ਬੀਬੀ ਨੇ ਫੜਾਏ ਨੇ ਪੁਲਿਸ ਨੂੰ। ਬੀਬੀ ਨੇ? ਤਾਈ ਨੇ? ਕੀ ਹੋ ਗਿਆ ਤਾਈ ਨੂੰ? ਤਾਈ ਤਾਂ ਹੈ ਨੀ ਸੀ ਤੜਕੇ ਦੀ। ਨੀ ਉਹੀ ਤੈਨੂੰ ਦੱਸਦੀ ਆ, ਪਤਾ ਰਾਤ ਕੀ ਹੋਇਆ? ਇਹਨਾਂ ਨੇ ਦੋਨਾਂ ਨੇ ਬਾਹਲੀ ਦਾਰੂ ਪੀਤੀ ਹੋਈ ਸੀ। ਹਾਂ ਨਾ ਬੀਬੀ ਨੂੰ ਬੀਬੀ ਮਰ ਗਈ ਕਰ ਮੈਂ ਉੱਠ ਕੇ ਭਾਰੇ ਰਵੇ ਮੰਮੀ ਮੇਰੀ ਬੀਬੀ ਮਰ ਗਈ ਓਏ ਵਧੀਆ ਹੋਇਆ ਸਿਆਪਾ ਨਿਬੜ ਗਿਆ ਮੈਨੂੰ ਆ ਦੱਸ ਵੇ ਆ ਦਾਰੂ ਪੀ ਕੇ ਬੀਬੀ ਦੇ ਸਰਾਣੇ ਕੀ ਕਰਦੇ ਹੋ ਤੁਸੀਂ ਬੂ ਮੈਂ ਮਰ ਜਾ ਨੀ ਐਡਾ ਕਾਂਡ ਕਰਕੇ ਇਹਨੂੰ ਨੀਂਦ ਕਿਵੇਂ ਆ ਗਈ ਸਾਡੇ ਵਾਲੇ ਨੂੰ ਬੇੜਾ ਬੈਠੀ ਵਾਲੇ ਨੇ ਮੈਂ ਮਰ ਜਾ ਨੀ ਫੇਰ ਫੇਰ ਕੀ ਹੋਣਾ ਮੈਨੂੰ ਤਾਂ ਹੁਣ ਇਹ ਸਮਝ ਨਹੀਂ ਲੱਗਦੀ ਵੀ ਮੈਂ ਵੀ ਤਾਂ ਉੱਥੇ ਖੜੀ ਸੀ ਬੀਬੀ ਨੇ ਮੈਨੂੰ ਕਿਵੇਂ ਬਚਾ ਲਿਆ ਨਾ ਮੇਰੀ ਗੱਲ ਤਾਂ ਸੁਣ ਫਿਰ ਤਾਈ ਬਚ ਕਿਵੇਂ ਗਈ ਨਾਲ ਤਾਂ ਤੂੰ ਕਹਿੰਦੀ ਮਾਰਤੀ ਸੀ ਉਹ ਇਹੀ ਤਾਂ ਮੈਂ ਨਹੀਂ ਸਮਝੀ ਵੀ ਉਹ ਤਾਂ ਭਈ ਹਣਾ ਇਹਨਾਂ ਤੋਂ ਡਰਦੀ ਡੁਰਦੀ ਸਾਹ ਘੁੱਟ ਕੇ ਪੈ ਗਈ ਜਦੋਂ ਮੈਨੂੰ ਪਤਾ ਲੱਗਿਆ ਮੈਂ ਤਾਂ ਆ ਕੇ ਇਹਨਾਂ ਨਾਲ ਵੀ ਲੜੀ ਵੀ ਆਹ ਕੀ ਕੰਮ ਕੀਤਾ ਤੁਸੀਂ ਦੋਨੇ ਜਣਿਆਂ ਨੇ ਦਾਰੂ ਨਾਲ ਡੱਕੇ ਹੋਏ ਭੈਣੇ ਤਾਂ ਬੀਬੀ ਦਾ ਗਲ ਘੁੱਟਣ ਲੱਗੇ ਪਏ ਮੈਂ ਚੁੱਪ ਕਰਕੇ ਬੈਠ ਗਈ ਮੈਨੂੰ ਸਾਡੇ ਵਾਲਾ ਕਹਿੰਦਾ ਤੈਨੂੰ ਵੀ ਮਾਰੂੰਗਾ ਜੇ ਤੇਰਾ ਰੌਲਾ ਪਾਇਆ ਰਾਤ ਕਹਿੰਦੇ ਬੀਬੀ ਨੂੰ ਨਾਲੇ 'ਚ ਡੇਗ ਕੇ ਆਉਂਦਿਆਂ ਫਿਰ ਮੈਂ ਕਹਿਤਾ ਮੈਂ ਕਾਹਨੂੰ ਨਾਲੇ 'ਚ ਡੇਗ ਕੇ ਆਉਂਦੀ ਹੈਗੀ ਤੜਕੇ ਰੌਲਾ ਪਾ ਦਿਓ ਵੀ ਅਟੈਕ ਹੋ ਗਿਆ ਆਹ ਕੁਛ ਕੀਤਾ ਇਹਨਾਂ ਨੇ ਰਾਤ ਭੈਣੇ ਬਹੁ ਮੈਂ ਮਰ ਜਾਂ ਲੈ ਦੇਖ ਲੈ ਹੈ ਬੇੜਾ ਬੈਠੀ ਵਾਲੇ ਜਮਾਂ ਵੀ ਨਹੀਂ ਡਰਦੇ ਹੈਗੇ ਕਿੱਡੇ ਕਿੱਡੇ ਕਾਂਡ ਕਰਦੇ ਫਿਰਦੇ ਨੇ ਕੰਜਰ ਨਾ ਮੇਰੀ ਗੱਲ ਸੁਣ ਨਹੀਂ ਫਿਰ ਤਾਈ ਨੇ ਤੇਰਾ ਨਾਂ ਕਿਉਂ ਨਹੀਂ ਲਿਆ ਫਿਰ ਮੈਂ ਕਿਹੜਾ ਉਹਨੂੰ ਮਰਵਾਉਣ 'ਚ ਸੀ ਮੈਂ ਤਾਂ ਇਹਨਾਂ ਨਾਲ ਵੀ ਲੜੀ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਹ ਕੀ ਕੰਮ ਕਰਦੇ ਹੋ ਸੋਨੀਆ ਮੈਨੂੰ ਇਹ ਨਹੀਂ ਸਮਝ ਆਈ ਵੀ ਇਹਨਾਂ ਨੇ ਬੀਬੀ ਨੂੰ ਮਾਰਨ ਦੀ ਕੋਸ਼ਿਸ਼ ਕਾਹਤੋਂ ਕੀਤੀ ਬੀਬੀ ਤੋਂ ਇਹੋ ਜਿਹਾ ਕੀ ਕੰਮ ਹੋ ਗਿਆ ਜਿਹੜਾ ਇਹਨਾਂ ਨੇ ਬੀਬੀ ਨੂੰ ਮਾਰਿਆ ਸੀ ਉਹੀ ਤਾਂ ਗੱਲ ਹੈ ਦੱਸਿਆ ਹੈਗਾ ਲੈ ਮੈਂ ਤਾਂ ਤੇਰੇ ਤੇ ਹੈਰਾਨ ਆ ਵੀ ਜਦੋਂ ਐਡਾ ਕਾਂਡ ਹੋ ਗਿਆ ਤੇਰਾ ਕਿੱਡਾ ਜਿਗਰਾ ਹੈ ਤੂੰ ਕੱਲੀ ਉੱਥੇ ਘਰੇ ਬੈਠੀ ਰਹੀ ਮੈਨੂੰ ਦੱਸਿਆ ਵੀ ਨਹੀਂ ਹੈਗਾ ਆ ਸਾਡੇ ਵਾਲਾ ਵੀ ਰਾਤ ਨੇਰੇ ਆਇਆਗਾ ਆ ਕੇ ਐਂ ਸੌਂ ਗਿਆ ਨਾਲੇ ਕੁਝ ਦੱਸਿਆ ਨਹੀਂ ਹੈਗਾ ਨੀ ਤੈਨੂੰ ਮੈਂ ਕੀ ਦੱਸਦੀ ਮੈਨੂੰ ਤਾਂ ਆਪਦੀ ਜਾਨ ਦਾ ਖਤਰਾ ਹੋਇਆ ਪਿਆ ਸੀਗਾ ਵੀ ਮੈਨੂੰ ਤਾਂ ਐਂ ਸੀ ਵੀ ਜੇ ਦੋ ਜਣਿਆਂ ਨੇ ਬੀਬੀ ਨੂੰ ਮਾਰਤਾ ਮੈਨੂੰ ਤਾਂ ਝੱਟ ਚ ਨਿਬੇੜ ਦੇਣਗੇ ਇਹ ਮੈਂ ਤਾਂ ਡਰ ਗਈ ਭੈਣੇ ਮੈਂ ਤਾਂ ਕਰਕੇ ਚੁੱਪਕੀ ਬੈਠ ਗਈ ਉੱਥੇ ਮੇਰੀ ਗੱਲ ਸੁਣ ਲੈ ਹੁਣ ਲੱਭੋ ਭਾਫਣਾ ਕੱਢੀ ਕਿਸੇ ਅੱਗੇ ਆ ਮਾੜਾ ਜਿਹਾ ਦਿਨ ਚੜ ਜਾਂਦੇ ਘੁੱਟ ਚਾਹ ਪੀ ਲੈ ਤੂੰ ਤੇ ਫਿਰ ਆਪਾਂ ਸਾਡੇ ਵਾਲਿਆਂ ਕੋਲ ਗੱਲ ਕਰਦੇ ਹਾਂ ਮੈਨੂੰ ਤਾਂ ਐਂ ਸੀ ਬੇੜਾ ਬੈਠੇ ਵਾਲੇ ਵੀ ਕਾਹਨੂੰ ਇਹਨਾਂ ਦੇ ਜਾਣਾ ਹੈਗਾ ਆ ਉਹ ਕਹਿੰਦੀਆਂ ਹੁੰਦੀਆਂ ਸੀ ਵੀ ਅੱਡ ਹੋ ਕੇ ਨਾ ਦੇਖੀ ਸਹੀ ਕਿੱਡੇ ਕਿੱਡੇ ਕਾਂਡ ਕਰੂ ਉਹੀ ਉਹਨਾਂ ਦੀ ਗੱਲ ਸੱਚ ਹੋਊਗੀ ਹੁਣ ਜਾ ਕੇ ਫਿਰ ਮੈਨੂੰ ਉਹਨਾਂ ਅੱਗੇ ਹੱਥ ਅੱਡਣੇ ਪੈਣਗੇ ਨਹੀਂ ਹੱਥ ਤਾਂ ਹੁਣ ਅੱਡਣੇ ਪੈਣਗੇ ਆਪਾਂ ਕਿਹੜਾ ਕਿਸੇ ਨੂੰ ਜਾਣਦੇ ਹਾਂ ਨਾ ਆਪਾਂ ਪੁਲਿਸ ਵਾਲਿਆਂ ਨੂੰ ਜਾਣਦੇ ਹਾਂ ਪੁਲਿਸ ਵਾਲਿਆਂ ਨੂੰ ਤਾਂ ਕੀ ਜਾਣਨਾ ਆਪਾਂ ਤਾਂ ਪਿੰਡ 'ਚ ਨਹੀਂ ਕਿਸੇ ਨੂੰ ਜਾਣਦੇ ਹਾਂ ਨਾ ਹੁਣ ਬੀਬੀ ਵੀ ਉਹਨਾਂ ਨਾਲ ਵੱਗ ਗਈ ਵੀ ਜੇ ਬੀਬੀ ਹੁੰਦੀ ਨਾਲ ਬੀਬੀ ਨੂੰ ਕੋਈ ਗੱਲ ਤਾਂ ਪੁੱਛ ਲੈਂਦੇ ਵੀ ਕਿਵੇਂ ਕੁਛ ਹੋਇਆ ਕੀ ਪਤਾ ਮਾਂ ਨੂੰ ਪਤਾ ਹੋਵੇ ਵੀ ਕਿਹੜੀ ਗੱਲ ਪਿੱਛੇ ਮਾਰਦੇ ਸੀ ਉਹਨੂੰ ਹਾਂ ਸਹੀ ਗੱਲ ਹੈ ਹੁਣ ਤਾਈ ਉਹਨਾਂ ਦੇ ਨਾਲ ਹੀ ਵੱਗ ਗਈ ਨਹੀਂ
ਮੈਂ ਤਾਂ ਘੇਰਾ ਤਾਂ ਨਾ ਮੈਨੂੰ ਬੀਬੀ ਤੋਂ ਡਰ ਲੱਗਿਆ, ਉਹ ਤਾਂ ਨਾਲ ਹੀ ਵਗ ਗਈ, ਤਾਂ ਹੀ ਮੈਂ ਉੱਥੋਂ ਭੱਜ ਕੇ ਆ ਗਈ। ਮੈਨੂੰ ਐਂ ਹੋ ਗਿਆ ਵੀ ਜੇ ਕਿਤੇ ਪੁਲਿਸ ਮਗਰ ਮੁੜ ਕੇ ਆ ਗਈ ਕਿਤੇ ਮੈਨੂੰ ਵੀ ਲੈ ਜੇ। ਉਹ ਮੈਂ ਮਰ ਜਾ, ਮੇਰਾ ਤਾਂ ਕਾਲਜਾ ਸੌਣ ਲੱਗਿਆ, ਨਿਕਲ ਹੀ ਜਾਂਦਾ, ਹੁਣ ਕੀ ਬਣੂਗਾ। ਨਹੀਂ ਚੱਲੀਏ ਸੋਡੇ ਵਾਲੀਆਂ ਕੋਲੇ, ਚੱਲੀਏ ਸਾਡੀਆਂ ਵਾਲੀਆਂ ਕੋਲ, ਤੜਕੇ ਕਿਵੇਂ ਵਗ ਜਾਈਏ। ਤੈਨੂੰ ਪਤਾ ਹਜੇ ਤਾਂ ਹੁਣ ਬਾਬਾ ਬੋਲਣ ਲੱਗਿਆ, ਮਾੜਾ ਜਿਹਾ ਖੜ ਜਾ, ਦਿਨ ਜਾ ਚੜ ਜਾਂਦੇ ਫਿਰ ਚੱਲਦੇ ਆਂਗੇ। ਬਾਪੂ ਦੇਖੀ ਸੀ ਕਿੰਨੀਆਂ ਗਾਲਾਂ ਦਊਗਾ, ਉਹ ਮੈਂ ਮਰ ਜਾ, ਵੇੜਾ ਬਹਿ ਜਾ ਨਾ ਕੰਜਰਾਂ ਦਾ, ਉਹੀ ਕੰਮ ਕਰਤਾ ਜੇ ਤੋਂ ਡਰਦੇ ਸੀਗੇ। ਉਹ ਖੜੀ ਹੋ ਕੇ ਚਾਹ ਦੀ ਕੁੱਟ ਲਿਆ ਦੇ ਮੈਨੂੰ, ਉਹ ਸੰਨੀ ਜਾ ਹੱਥ ਮਾਰਦਾ ਜਾ ਕੇ। ਆ ਗਈ ਲੈ ਚਾਹ ਤਾਂ। ਸੰਨੀ ਤਾਂ ਬਾਪੂ ਮੈਂ ਰਲਾ ਆਈ ਸੀ, ਮੈਂ ਸੰਨੀ ਪਾਉਣ ਲੱਗ ਗਈ ਸੀ, ਤਾਂ ਹੀ ਆਹ ਚਾਹ ਤੇ ਟਾਈਮ ਲੱਗ ਗਿਆ। ਮੈਂ ਚਾਹ ਜੀ ਮਖਾਉਂਦੇ ਨੂੰ ਉੱਬਲ ਜੂ, ਹੁਣ ਦੁੱਧ ਪਾ ਕੇ ਲਈ ਆ। ਅੱਛਾ ਹਾਂ, ਤੜਕੀ ਕਿੱਧਰ ਹੁੰਦੀਆਂ ਨੇ। ਹਾਂ ਹਾਲੇ ਬੁਰਾ ਕੰਮ ਹੋ ਗਿਆ ਨੀ, ਆਪਾਂ ਤਾਂ ਪੱਟੇ ਗਏ। ਕੀ ਹੋ ਗਿਆ, ਕੀ ਹੋ ਗਿਆ? ਹੁਣ ਕੋਈ ਖੈਰ, ਕੋਈ ਗੱਲ ਸੁੱਖਣੀ ਹੈਗੀ, ਤੇਰੀ ਗੱਲ ਸੁਣ ਲੈ ਮਾਂ, ਰਾਤ ਨਾਲ ਤਾਂ ਕਰਮਾ ਟੱਕਿਆ ਹੋਇਆ ਸੀ, ਨਾਲੇ ਆ ਵੀ ਤਾਈ ਦਾ ਗਲ ਘੋਟਤਾ ਉਹਨਾਂ ਨੇ ਕੰਜਰਾਂ ਨੇ। ਵੂ ਮੈਂ ਮਰ ਜਾ, ਹਾਏ ਮੈਂ ਮਰ ਜਾ ਕੇ ਮੈਂ ਤਾਈ ਕਿੱਥੇ ਆ ਹਸਪਤਾਲ 'ਚ? ਕੁੱਤਾ ਨੀ, ਤਾਈ ਤਾਂ ਜਮਾ ਠੀਕ ਠਾਕ ਆ, ਅਸੀਂ ਨਾ ਇੱਧਰ ਕਰਮੇ ਨੂੰ ਬੁਲਾਉਣ ਆ ਗਏ ਸਵੇਰੇ 4 ਵਜੇ, ਮੇਰੀ ਬੀਬੀ ਘਰੇ ਨਹੀਂ ਸੀ, ਪਤਾ ਨਹੀਂ ਕਿਵੇਂ ਬਚੀ ਆ ਕਿਵੇਂ ਨਾ। ਜਦੋਂ ਅਸੀਂ ਇੱਧਰ ਆਏ ਦੋਨੇ ਜਣੇ ਨੂੰ ਪੁਲਿਸ ਚੱਕ ਕੇ ਲੈ ਗਈ ਸਵੇਰੇ ਸਵੇਰੇ। ਹਾਏ ਬੂ ਬੇ ਰੱਬਾ, ਬੂ ਕੀ ਕੁਛ ਸੁਣਨ ਨੂੰ ਹੋ ਗਿਆ? ਤੁਸੀਂ ਬਾਜ਼ ਤਾਂ ਮਾਰ ਦਿੰਦੇ, ਫਿਰ ਜਦੋਂ ਪੁਲਿਸ ਆਈ ਆ ਬਾਪੂ ਗੱਲ ਕਰ ਲੈਂਦਾ। ਸਾਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਕਹਿੰਦੇ ਚਾਹ ਧਰਦੇ, ਆਪ ਇਹ ਬਾਹਰ ਨੂੰ ਲੰਘ ਗਏ, ਆ ਹੁਣ ਰੋਂਦੀ ਆਈ ਹੈ ਕੱਲੀ। ਮੈਂ ਦੱਸ ਕੱਲੀ ਕਿੱਧਰ ਜਾਵਾਂ? ਮੇਰੀ ਗੱਲ ਸੁਣ, ਤੇ ਉਹਦਾ ਗਲਾ ਕਾਹਤੋਂ ਘੁੱਟਦੇ ਸੀ ਕੁੜੇ, ਲੜ ਲੜ ਪਏ? ਪਤਾ ਨਹੀਂ ਕੀ ਹੋਇਆ ਸੀ ਚਾਚੀ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਅੰਦਰ ਸੁੱਤੀ ਪਈ ਸੀ, ਜਦੋਂ ਬੀਬੀ ਦੇ ਚੀਕਾਂ ਜਿਹਾ ਸੁਣਿਆ ਜਦੋਂ ਨੂੰ ਮੈਂ ਆਈ ਉਦੋਂ ਨੂੰ ਗਲਾ ਘੋਟਤਾ। ਜੇ ਮੈਂ ਕਿਹਾ ਮਾਮਾ ਰੌਲਾ ਪਾਉਣੀ ਆ, ਦੱਸੂਗੀ ਸਾਰਿਆਂ ਨੂੰ, ਸਾਡੇ ਵਾਲਾ ਪਤਾ ਕੀ ਕਹਿੰਦਾ, ਚੁੱਪ ਕਰਕੇ ਪੈ ਜਾ, ਕਹਿੰਦਾ ਨਹੀਂ ਤੈਨੂੰ ਵੀ ਮਾਰ ਦੂੰਗਾ। ਤੇ ਅਭੀ ਭਾਈ ਨੇ ਤਾਈ ਦਾ ਗਲਾ ਕਿਉਂ ਘੋਟਿਆ? ਉਹ ਤਾਂ ਉਹਦੀ ਮਾਂ ਗਈ। ਨਾਲੇ ਬਾਪੂ ਹੁਣ ਤੁਸੀਂ ਇੱਥੇ ਨਾ ਬੈਠੋ, ਜਾ ਕੇ ਪਤਾ ਤਾਂ ਲਓ ਵੀ ਆਖਰ ਗੱਲ ਕੀ ਹੈ। ਤਾਈ ਵੀ ਨਾਲ ਹੀ ਤੁਰ ਗਈ ਚਾਚਾ, ਮੈਂ ਨਾ ਮੇਰੀ ਬੀਬੀ ਨਾ ਪੁਲਿਸ ਵਾਲਿਆਂ ਦੇ ਨਾਲ ਹੀ ਵਗ ਗਈ। ਮੈਨੂੰ ਤਾਂ ਇਹ ਨੀ ਸਮਝ ਆਉਂਦੀ ਵੀ ਉੱਤੇ ਤਾਂ ਮੈਂ ਵੀ ਖੜੀ ਸੀ, ਬੀਬੀ ਨੇ ਮੇਰਾ ਨਾਂ ਕਾਹਤੋਂ ਨੀ ਲਿਆ ਹੈਗਾ, ਵੀ ਮੈਂ ਵੀ ਵਿੱਚ ਦੇ। ਮੈਂ ਨਾ ਤਾਂ ਰਾਤ ਉਹਨਾਂ ਨੂੰ ਇੰਨੇ ਵਾਰ ਕਿਹਾ ਵੀ ਨਾ ਤੁਸੀਂ ਹਟ ਜਾਓ, ਬੀਬੀ ਨੂੰ ਨਾ ਮਾਰੋ ਨਾ ਮਾਰੋ, ਹਟੀ ਨੀ ਹੈਗੀ। ਤੂੰ ਭੱਜ ਜਾਂਦੀ, ਤੂੰ ਸਾਡੇ ਕੋਲੇ ਆ ਜਾਂਦੀ, ਬੂੜੀ ਮਰ ਜਾਂਦੀ। ਹਾਏ ਹਾਏ, ਮੈਨੂੰ ਤਾਂ ਆਪ ਹੀ ਕਹਿੰਦੇ ਮਾਰਾਂਗੇ ਅੰਦਰ ਬਹਿ ਜਾ ਕੇ, ਨਹੀਂ ਤੈਨੂੰ ਵੀ ਮਾਰ। ਕੋਈ ਨੀ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਜਾਣਾ। ਉਹ ਦੂਜੇ ਦਾ ਤਾਂ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ, ਆਪਣੇ ਨੇੜੇ ਦੀ ਤਾਂ ਲੱਤਾਂ ਮੈਂ ਲਵੇ ਖੜ ਕੇ ਕਟਾਉ ਵੀ, ਇਹ ਤਾਂ ਮਾਰ ਕੇ ਲਾਓ ਝੱਟ। ਰਾਤ ਨਾ ਬਾਪੂ ਅੱਧੀ ਰਾਤ ਨੂੰ ਆਇਆ ਡੱਕਿਆ ਹੋਇਆ, ਚੁੱਪ ਕਰਕੇ ਆ ਕੇ ਸੌਂ ਗਿਆ, ਇਹ ਤਾਂ ਤੜਕੇ ਜਦੋਂ ਇਹਨਾਂ ਨੇ ਫੋਨ ਕਰਿਆ ਫੇਰ ਅਸੀਂ ਗੇਟ ਖੋਲਿਆ, ਮੈਂ ਚਾਹ ਤਾਂ ਲੱਗ ਗਈ, ਮੈਂ ਪਤਾ ਨਹੀਂ ਕਿੱਧਰ ਵਗ ਗਏ। ਆ ਪਵਾ ਤੇ ਭਾਈ ਦਾੜੀ 'ਚ ਫੁੱਲ, ਹੋਰ ਕਾਹਤੋਂ ਪਿੜਦਾ ਸੀ ਤੈਨੂੰ, ਵੀ ਤੂੰ ਤਾਂ ਸਹੁਰੀਏ ਸਿਆਣੀ ਹੈ, ਉਹਦਾ ਕਾਂਬਲਾ ਤੂੰ ਵੀ ਉਹਦੇ ਮਗਰ ਲੱਗ ਜਾਂਦੀ ਸੀ। ਅੱਛਾ ਫਿਰ ਬਾਪੂ ਮੈਂ ਨਾਲ ਤੋਰੀ ਫਿਰਦੀ ਹਾਂ, ਮੈਨੂੰ ਕੀ ਪਤਾ ਉਹ ਕੀ ਕੰਡੇ ਬੀਜਦਾ ਫਿਰਦਾ ਬੈਠੇ ਵੇੜੇ ਵਾਲਾ ਕੰਡੇ। ਤੂੰ ਸ਼ਹਿ ਦਿੱਤੀ ਹੈ ਤਾਂ ਹੀ ਐਡਾ ਕੰਮ ਕੀਤਾ ਹੋਣਾ। ਅੱਛਾ ਮੈਂ ਕਹਿੰਦੀ ਹਾਂ ਫਿਰ, ਹਾਂ ਲੋਕਾਂ ਦੇ ਸੰਗੀਆਂ ਘੁੱਟ ਦੋ ਜਾ ਕੇ, ਲੋਕਾਂ ਨੂੰ ਮਾਰ ਦੋ ਜਾ ਕੇ। ਉਹ ਇਹ ਗੱਲ ਨਹੀਂ ਹੈਗੀ, ਉਹ ਚੱਲ ਕਾਹਨੂੰ ਤੜਕੇ ਤੜਕੇ ਰੌਲਾ ਲੱਗ ਜਾਣੀ, ਆਪਾਂ ਕਿਸੇ ਗੱਲ ਦਾ ਕੋਈ ਹੱਲ ਲੱਭ ਲਿਆ ਕਰੋ, ਦਿਮਾਗ ਤਾਂ ਫੇਲ ਹੋ ਗਏ ਗੱਲ ਸੁਣ ਕੇ। ਚੁੱਪ ਕਰ ਜਾ ਚਾਚਾ, ਚੱਲੀਏ ਆਪਾਂ ਥਾਣੇ 'ਚ ਚੱਲੀਏ। ਤੈਨੂੰ ਭਾਈ ਕਿਤੇ ਜਾਣ ਦੀ ਲੋੜ ਨਹੀਂ, ਮੈਂ ਆਪੀ ਮੈਂਬਰ ਸਰਪੰਚ ਲੈ ਜਾ ਕੇ ਨਾਲ ਜਾਇਆ ਉਹਨਾਂ ਲੈਣਾ ਬਿੜਕ ਉਹਨਾਂ ਦੀ ਜਾ ਕੇ ਮੈਂ। ਆ ਚੱਕ ਲਓ ਚਾਹ ਜੀ ਭਾਈ, ਹੋਰ ਹੀ ਪੰਗੇ ਆਪਣੇ ਵਾਲੇ ਨੂੰ ਤਾਂ ਰਹਿਣ ਹੀ ਦਿਓ ਬਾਪੂ, ਉੱਥੇ ਫਿਰਦਾ ਰਹਿੰਦਾ ਸੜਦਾ ਨੂੰ। ਨੀ ਕਾਹਨੂੰ, ਨੀ ਜੈ ਵੱਡੀ ਐ ਕਿਉਂ ਮਾੜਾ ਬੋਲਦੀ ਐ? ਲੈ ਮੈਂ ਉੱਤੇ ਵੀ ਯਕੀਨ ਰਹਿ ਗਿਆ, ਹੁਣ ਜਦੋਂ ਤਾਈ ਦਾ ਗਲ ਘੁੱਟਦਾ ਕੱਲ ਨੂੰ ਆਪਣਾ ਗਲ ਘੁੱਟ ਦੂਗਾ। ਮੈਨੂੰ ਇਹ ਨਹੀਂ ਸਮਝ ਆਉਂਦੀ ਚਾਚੀ ਵੀ
ਬੀਬੀ ਨੂੰ ਕਾਹਦੇ ਵਾਸਤੇ ਮਾਰਦੇ ਸੀ? ਬੀਬੀ ਕੋਲ ਤਾਂ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ। ਹਾਂ ਤੁਸੀਂ ਜਾਣੋ, ਤੁਹਾਡੀਆਂ ਬੀਬੀਆਂ ਜਾਣਣਾ ਜਾਂ ਤੁਹਾਡੇ ਬੰਦੇ ਜਾਣਣਾ? ਜਦੋਂ ਤੁਹਾਡੇ ਬੰਦਿਆਂ ਦਾ ਤੁਹਾਨੂੰ ਐਂ ਨਹੀਂ ਪਤਾ ਵੀ ਕੀ ਕਰਦੇ ਆ, ਕੀ ਧਰਦੇ ਆ, ਹੋਰ ਤੁਸੀਂ ਕੀ ਕਰੋਗੀਆਂ? ਊ ਤਾਂ ਤੁਸੀਂ ਬਾਹਲੀਆਂ ਮੰਦੀਆਂ ਚਲਾਕਾਂ, ਫਿਰ ਹੁਣ ਤੁਹਾਨੂੰ ਇਸ ਗੱਲ ਦਾ ਗੁੱਸਾ ਲੱਗੂਗਾ ਵੀ ਸਾਡੇ ਬੰਦੇ ਤਾਂ ਸਾਥੋਂ ਇੰਚ ਬਾਹਰ ਨਹੀਂ। ਲੈ ਰਾਜ ਵਰਗਾ ਕੋਈ ਗੱਲ ਕਰਕੇ ਦਿਖਾਵੇ, ਸਾਰੀ ਗੱਲ ਪਹਿਲਾਂ ਘਰੇ ਦੱਸਣਗੇ, ਫੇਰ ਗਿੱਲੇ ਗੋਹੇ ਤੇ ਪੈਰ ਨਹੀਂ ਕਦੇ ਧਰਿਆ ਸੀ। ਆ ਹੁਣ ਮੇਰੀ ਗੱਲ ਸੁਣ, ਕਤਲ ਕਰਨ ਤੱਕ ਹੋ ਗਏ। ਉਮਰ ਭਰ ਨਿਕਲ ਜਾਂਦਾ, ਨਾਲੇ ਹੁਣ ਤਾਈ ਆਪ ਲਿਆਈਏ ਪੁਲਿਸ ਨਿਕਲਦਾ ਹੁਣ ਵੀ ਨੀ। ਪੱਟ ਕੇ ਧਰਤਾ ਪਿਓ ਦੇ 40 ਘੁੱਟਰੀ ਲੰਘੀ ਵਿਚਾਰਾ ਤੁਰ ਗਿਆ। ਉਹ ਭੈਣੇ ਮੈਂ ਤਾਂ ਆਪ ਕਹੀ ਨੀ ਵੀ ਜਿਹੜੀ ਗੱਲ ਗਲਤ ਹੈ ਗਲਤ ਹੈ, ਮੈਂ ਕਦੋਂ ਤੁਹਾਨੂੰ ਮੁੱਕਰੀ ਜਾਂਦੀ ਹੈਗੀ? ਮੈਂ ਤਾਂ ਉਹਨੂੰ ਰੋਣੀ ਆ ਬੇੜਾ ਬੈਠੀ ਵਾਲੇ ਨੂੰ ਵੀ ਪਤਾ ਨੀ ਕੀ ਗਿੱਟ ਮਿੱਟ ਕਰਦੇ ਰਹਿੰਦੇ ਸੀ ਸਾਰਾ ਦਿਨ ਬਾਹਰ। ਨੀ ਕਾਹਨੂੰ ਲੜਦੇ ਹੋ ਤੁਸੀਂ? ਨਹੀਂ ਬਸ ਕਰ ਦਿਓ, ਨਹੀਂ ਬਸ ਕਰ ਦਿਓ, ਨਹੀਂ ਬਸ ਕਰ ਦਿਓ, ਹੁਣ ਚਿੰਤਾ ਕਰਿਆ ਤੋਂ ਕੀ ਬਣਦਾ ਵੀਰ? ਤੈਨੂੰ ਬਥੇਰਾ ਪਹਿਲਾਂ ਕਹਿੰਦੇ ਹੁੰਦੇ ਕੁੜੇ ਸੰਭਲ ਜਾ, ਕੁੜੇ ਸੰਭਲ ਜਾ, ਨਾ ਸਾਡੀ ਇੱਕ ਨੀ ਸੁਣੀ ਵੀਰ ਤੈ। ਨੀ ਮਾਂ ਮੈਂ ਤਾਂ ਇਹ ਸੋਚੀ ਆਨੀ ਉਦੋਂ ਦੀ, ਹਏ ਮਿੰਟ 'ਚ ਹੀ ਕਤਲ ਕਰਤਾ ਸੀ, ਕਿੱਡਾ ਕੁਛ ਹੋ ਗਿਆ ਸੀ, ਆਪਣੇ ਘਰੇ ਤਾਂ ਮਿੰਟਾਂ 'ਚ ਸੱਥਰ ਫਿਸ ਗਿਆ ਸੀ। ਅਸੀਂ ਤਾਂ ਪਹਿਲੇ ਉੱਜੜੇ ਪਏ ਸੀਗੇ, ਆ ਹੁਣ ਜਮੇ ਹੀ ਉੱਜੜ ਗਏ, ਕੁਛ ਨਹੀਂ ਰਿਹਾ ਹੈਗਾ। ਮਾਸੀ ਪਤਾ ਨਹੀਂ ਮਰਨਿਆਂ ਦੇ ਦਿਮਾਗ 'ਚ ਕੀ ਚੱਲਦਾ ਸੀ ਵੀ ਦੱਸ ਮਾਂ ਨੂੰ ਮਾਰ ਕੇ ਕੀ ਕੱਢੋਗੇ ਤੁਸੀਂ? ਸਹੀ ਗੱਲ ਹੈ, ਆ ਵੀ ਮੂੰਹ ਤੋਂ ਤਾਂ ਇੰਨਾ ਸ਼ਰੀਫ ਸੀ ਪਰ ਅੰਦਰ ਇੰਨਾ ਜ਼ਹਿਰ ਘੋਲੀ ਬੈਠਾ ਸੀ, ਇਹ ਤਾਂ ਕਿਸੇ ਨੂੰ ਵੀ ਨਹੀਂ ਕੋਈ ਗੱਲ ਦਾ ਪਤਾ ਸੀ। ਅਸੀਂ ਨਹੀਂ ਸਮਝ ਲੱਗੀ ਵੀ ਕਾਹਦੇ ਕਰਕੇ ਗੱਲ ਘੋਟੋ ਤਾਂ ਆਪਦੀ ਮਾਂ ਦਾ ਕਰਦੇ ਹੀ ਇੰਨਾ ਸੀ। ਉਹੀ ਤਾਂ ਗੱਲ ਹੈ, ਆ ਕਰਮਾਂ ਵੀ ਉਹਦੇ ਮਗਰ ਹੀ ਲੱਗ ਗਿਆ ਮਾਂ। ਕਰਮਾਂ ਤੈਨੂੰ ਪਤਾ ਕਦੋਂ ਸੀ ਇਹੋ ਜਿਹਾ, ਕੀ ਪਤਾ ਵੀ ਨੇ ਕੀ ਕੀ ਪੱਟੀਆਂ ਪਵਾਈਆਂ ਨਾਲ ਲਾ ਲਿਆ ਉਹਨੂੰ ਵੀ। ਕੁੜੇ ਪੁੱਤ ਇਹਨਾਂ ਨੇ ਕਾਹਨੂੰ ਕੀਤਾ ਇਹ ਕੰਮ? ਇਹ ਕੰਮ ਕਰਾਇਆ ਇਹਨਾਂ ਦੀ ਦਾਰੂ ਨੇ, ਦਾਰੂ ਪੀ ਕੇ ਅੰਨੇ ਹੋ ਜਾਂਦੇ ਨੇ, ਕਾਸੇ ਦਾ ਪਤਾ ਨਹੀਂ ਲੱਗਦਾ ਵੀ ਕੀ ਕਰਦੇ ਆ ਕੀ ਨਹੀਂ ਕਰਦੇ। ਮਾਂ ਰਾਜ ਤੇ ਹਰਜੀਤ ਆਈ ਜਾਂਦੇ ਆ, ਬੀਬੀ ਠੀਕ ਹੋਵੇ। ਆ ਗਏ ਤੁਸੀਂ, ਬਹਿ ਜਾਓ। ਬਸ ਕੋਈ ਨੀ, ਬਹਿ ਜਾਓ ਬਹਿ ਜਾਓ। ਕੀ ਬਣਿਆ? ਬਣਨਾ ਕੀ ਹੈ, ਕਾਰ 'ਚ ਜੜ ਰੱਖੇ ਨੇ ਦੋਨੇ ਜਣੇ, ਬਾਲੇ ਵੱਡੇ ਨੇ ਉਹ ਤਾਂ। ਹਾਏ ਮਰਜਾ। ਹੋਰ ਮੇਰੀ ਗੱਲ ਸੁਣ ਲੈ, ਤਾਈ ਨੂੰ ਤਾਂ ਦੇਖ ਲੈ ਪੁਲਿਸ ਨੇ ਹਸਪਤਾਲ 'ਚ ਦਾਖਲ ਕਰਾਤਾ, ਤੇ ਦੇਖ ਲੈ ਤਾਈ ਦੇ ਇੱਥੇ ਨੀਲ ਗਲ ਤੇ ਨੀਲ, ਬੁਰੇ ਹਾਲ ਕਰਤੇ ਤਾਈ ਦੇ ਵਿਚਾਰੀ ਨੂੰ। ਬਾਈ ਬੀਬੀ ਠੀਕ ਤਾਂ ਹੈਗੀ ਆ? ਉਹ ਠੀਕ ਹੈਗੀ ਬਾਈ, ਹੁਣ ਠੀਕ ਨੂੰ ਕੀ ਕਹੀਏ, ਹੁਣ ਮਰਨ ਵਾਲੀ ਤਾਂ ਕਰਤੀ ਵਿਚਾਰੀ ਉਹ। ਨਾ ਫਿਰ ਹੁਣ ਤਾਈ ਕੋਲੇ ਹੈ ਕੌਣ? ਉਹ ਤਾਈ ਕੋਲੇ ਬਾਪੂ ਅਤੇ ਸਰਪੰਚ ਹੈਗਾ। ਤੇ ਫਿਰ ਪੁਲਿਸ ਉਹਨਾਂ ਨੂੰ ਛੱਡਦੀ ਨੀ ਹੁਣ? ਨਾ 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 ਨਾ, ਪਰਚਾ ਹੋ ਗਿਆ ਬਾਈ ਉਹਨਾਂ ਤੇ ਇਰਾਦਾ ਕਤਲ ਦਾ, ਹੁਣ ਤੈਨੂੰ ਨੀ ਪਤਾ ਛੱਡੂ। ਥਾਣੇਦਾਰ ਵੀ ਬਾਲਾ ਕੱਬਾ ਜਿਹੜਾ ਉਹ ਨਵਾਂ ਆਇਆ, ਵੱਡੇ ਬਾਲੇ ਉਹਨੇ ਬਾਈ। ਅਭੀ ਆਉਂਦਾ ਨੀ ਹੁਣ ਘਰੇ? ਲੈ ਉਹੀ ਗੱਲ ਆ ਕਿ ਅਭੀ ਘਰੇ ਕਿਵੇਂ ਆਜੂ ਭਾਈ? ਹੁਣ ਤਾਂ ਤੂੰ ਐਂ ਕਰ, ਸਾਲ ਭਰ ਉਹਨੂੰ ਉਡੀਕੀ ਜਾਈ, ਜਵਾਨਤ ਕਰਾਉਣੀ ਪਊਗੀ, ਤੇ ਸਾਲ ਨੂੰ ਮਸਾਂ ਵੀ ਪਤਾ ਨਹੀਂ ਹੋਊ ਪਤਾ ਨਹੀਂ ਨਾ। ਉਹ ਵੀ ਜੇ ਹੁਣ ਮੇਰੀ ਗੱਲ ਸੁਣੋ ਕੰਮ ਲਿਓ, ਹਜੇ ਮੈਨੂੰ ਲੱਗਦਾ ਕੁਛ ਨਹੀਂ ਹੋਇਆ। ਜੇ ਤਾਈ ਨੂੰ ਮੇਰੀ ਗੱਲ ਸੁਣ, ਕੋਈ ਤਾਈ ਦੇ ਪੈਰੀ ਪੂਰੀ ਹੱਥ ਲਾਉਂਗੇ ਫਿਰ ਉਹਨਾਂ ਨੂੰ ਕਢਾਊਗੀ। ਮੇਰੀ ਗੱਲ ਸੁਣ, ਕਿਹੜੀ ਮਾਂ ਅੱਜ ਤੱਕ ਜਿਹੜੀ ਆਪਦੇ ਪੁੱਤਾਂ ਦੇ ਖਿਲਾਫ ਗਈ ਹੋ? ਜਦੋਂ ਪੁੱਤ ਕਪੁੱਤ ਬਣ ਗਿਆ ਤਾਈ ਨੂੰ ਤਾਂ ਫਿਰ ਮੇਰੀ ਗੱਲ ਸੁਣ ਥਾਣੇ 'ਚ ਜਾਣਾ ਹੀ ਪਿਆ। ਨਹੀਂ ਕਰਦੀ ਹੁਣ ਮੈਂ ਤਾਂ,
ਉਹਦਾ ਕਹਿੰਦੀ ਮੈਂ ਨਹੀਂ ਕਹਿੰਦੀ ਕਿਸੇ ਨੂੰ ਵੀ ਐਂ ਕਹਿੰਦੀ ਹੈਗੀ ਵੀ ਇਹਨੂੰ ਛੱਡ ਦਿਓ ਜਾਂ ਉਹ ਕਰ ਦਿਓ, ਕਹਿੰਦੀ ਮੈਂ ਤਾਂ ਇਹਨੂੰ ਸਜ਼ਾ ਦਵਾ ਕੇ ਛੱਡੂ, ਮੈਨੂੰ ਕਹਿੰਦੀ ਇਹਨੇ ਮਾਰਤਾ ਜਦੋਂ। ਤਾਈ ਤਾਂ ਐਂ ਕਹਿੰਦੀ ਸੀ ਕਿ ਮੈਨੂੰ ਤਾਂ ਮਾਰ ਕੇ ਗਏ ਸੀ, ਤਾਂ ਪਤਾ ਨਹੀਂ ਕਿਵੇਂ ਬਚ ਬੁਚ ਗਈ ਤਾਈ, ਕਹਿੰਦੀ ਮੇਰੇ ਤਾਂ ਸਾਹ ਚੱਲਦੇ ਰਹਿ ਗਏ। ਉਹ ਤਾਂ ਇਹ ਹੁਣ ਦੱਸੀ ਜਾਂਦੀ ਆ ਪਿੱਛੋਂ ਆਪਦੇ ਐਂ ਤਾਂ ਕਹਿੰਦੀ ਮਾਰਤੀ ਸੀ, ਕਹਿੰਦੀ ਮੈਂ ਉਹਨਾਂ ਨੂੰ ਵੱਡੀ ਦੁਕਾਨ ਨੇ ਇਹਨੇ ਦੇਖ ਲਾ। ਤਾਈ ਕਹਿੰਦੀ ਨਾ ਕਹਿੰਦੀ ਇਹਨਾਂ ਨੇ ਮੇਰਾ ਗਲ ਘੁੱਟਦਾ, ਕਹਿੰਦੀ ਉਹ ਤਾਂ ਮੈਨੂੰ ਕਹਿੰਦੀ 15-20 ਮਿੰਟਾਂ ਬਾਅਦ ਕਿਤੇ ਹੋਸ਼ ਆ ਗਈ, ਕਹਿੰਦੀ ਮੈਂ ਜਦੋਂ ਦੇਖਿਆ ਵੀ ਆਹ ਕੀ ਗੱਲ, ਕਹਿੰਦੀ ਮੇਰੇ ਗੱਲ ਯਾਦ ਆ ਗਈ ਦੁਬਾਰੇ। ਆਹੋ ਫਿਰ ਉਹ ਤਾਂ ਸਾਹ ਰੋਕ ਕੇ ਪੈ ਗਈ, ਬਚ ਗਈ। ਇਹ ਕਹਿੰਦੀ ਆ ਕਿ ਐਂ ਕਹਿ ਦਾਂਗੇ ਤੜਕੇ ਵੀ ਅਟੈਕ ਆ ਗਿਆ, ਚਲਾਕ ਤਾਂ ਇਹ ਵੀ ਬਣਦੀ ਸੀ। ਹਲ ਕਰ ਹਜੇ ਸ਼ੁਕਰ ਮਨਾ, ਮੈਂ ਕਿਹਾ ਤਾਈ ਨੇ ਇਹਦਾ ਨਾਂ ਪਤਾ ਨੀ ਕਿਵੇਂ ਨੀ ਲਿੱਤਾ। ਉਹ ਤਾਂ ਤੂੰ ਹਜੇ ਹਜੇ ਮੇਰੀ ਗੱਲ ਸੁਣ ਲੈ, ਕਿਤੇ ਕੁੱਟੀ ਦੇ ਇਹ ਨਾ ਕਹਿ ਦੇਣ ਵੀ ਉਹ ਵੀ ਨਾਲ ਸੀ ਸਾਡੇ। ਹਾਂ ਇਹ ਨੀ ਪਤਾ ਹਜੇ, ਅਭੀ ਤੇ ਉਹੀ ਕਹਿ ਦੇਣਾ ਕਰਮਾ, ਹਜੇ ਕੁੱਟਣਗੇ ਉਹਨੂੰ ਹਜੇ ਇੱਕ ਅੱਧਾ ਦਿਨ ਹਜੇ ਹੋਰ ਵੀ। ਹਾਂ ਹਜੇ ਤਾਂ ਫਿਰ ਮਾਂਡਰ ਮੁੰਡ ਲਿਆਉਣਗੇ। ਮਾਂ ਮੈਂ ਤੈਨੂੰ ਹਾਂ ਕਹਿੰਦੀ ਆ, ਦੇਖ ਬਾਪੂ ਵੀ ਉੱਥੇ, ਸਰਪੰਚ ਵੀ ਉੱਥੇ ਹੈ, ਚਾਰ ਬੰਦੇ ਹੋਰ ਲੈ ਕੇ ਆਪਾਂ ਤਾਈ ਨਾਲ ਗੱਲ ਕਰ ਲੈਂਦੇ ਹਾਂ, ਕੀ ਪਤਾ ਨਾ ਪਰਚਾ ਪੁਰਚਾ ਕਟਾਵੇ ਉਹ ਮਰਨੇ ਜੇਲ੍ਹ ਵਗ ਜਾਣਗੇ। ਉਹ ਤਾਂ ਤੋੜ ਤੇ ਜੇਲ੍ਹ, ਤੂੰ ਪਰਚੇ ਦੀ ਗੱਲ ਕਰਤੀ, ਪਰਚੇ ਤੋੜ ਕੇ ਕੱਟਤਾ, ਹੁਣ ਜਾ ਕੇ ਰਹਿਣਗੇ ਉਹ ਨਹੀਂ ਹੁਣ ਬਾਹਰ ਆਉਂਦੇ ਹੈਗੇ। ਉਹ ਤੈਨੂੰ ਵੀ ਬਥੇਰਾ ਕਹਿੰਦੇ ਹੁੰਦੇ ਸੀ, ਮੰਨ ਲੈ ਗੱਲ ਮੰਨ ਲੈ, ਦੇਖ ਲੈ ਕੀ ਲੈਣਾ ਸੀ ਇਹਨੇ, ਐਵੇਂ ਬਿਨਾ ਮਤਲਬ ਤੋਂ ਜਾ ਰਲਿਆ ਉਹਦੇ ਨਾਲ, ਤਾਈ ਨਾਲ ਆਪਣਾ ਕੀ ਬੈਰ ਸੀ ਵਿਚਾਰੀ ਨਾਲ। ਨਾਲੇ ਮੇਰੀ ਗੱਲ ਸੁਣ, ਸਾਰੇ ਲੋਕ ਕੀ ਕਹਿੰਦੇ ਹੋਣਗੇ, ਸਾਰਾ ਪਿੰਡ ਥੂ ਥੂ ਕਰੂਗਾ ਵੀ ਇਹਨਾਂ ਦੇ ਘਰ ਦੀਆਂ ਤਾਂ ਬਾਹਰ ਗੱਲਾਂ ਹੁੰਦੀਆਂ ਸੀਗੀਆਂ ਵੀ ਇੱਕ ਆ ਤਾਂ ਇਹਨਾਂ ਦਾ, ਤੇ ਹੁਣ ਬਾਪੂ ਦੇਖ ਕਿਵੇਂ ਵਿਚਾਰਾ ਪਿੰਡ 'ਚ ਤੁਰੂਗਾ। ਅਮਨ ਗੱਲ ਇੱਕ ਹੋਰ ਹੋ ਗਈ, ਉਹ ਥਾਣੇਦਾਰ ਦੀ ਮਾਂ ਹੈ ਨਹੀਂ, ਤੇ ਉਹ ਤਾਂ ਬੁੜੀਆਂ ਦੇ ਤਰਸੀ ਵਾਲਾ ਮੰਨਦਾ, ਉਹਨੇ ਤਾਂ ਕਰਕੇ ਬਾਲੇ ਕੁੱਟੇ, ਇਹ ਖਿਜ-ਖਿਜ ਹੀ ਕੁੱਟੀ ਜਾਂਦਾ ਬਾਈ। ਤਰਸ ਕਰੇ ਵੀ ਕਿਵੇਂ ਨਾ, ਗੱਲ ਤੇ ਲੀਲ ਦੇਖੀ, ਐਂ ਸਾਰਾ ਥਾਂ ਲੀਲਾ, ਅੱਖ ਲੀਲੀ ਹੋਈ ਪਿਆ, ਪਤਾ ਨੀ ਕਿਵੇਂ ਮਾਰੀ ਮੂਰਦੇ, ਪਤਾ ਨੀ ਮੈਂ ਤਾਂ ਕਹਿਣਾ ਕੀ ਮਾਰਿਆ ਕੁੜੇ ਦਾ ਬਸਤ ਰਹਿੰਦੇ ਅੰਦਰ ਤਾਈ ਮਾਸੀ ਮੈਂ ਪਤਾ, ਇਹ ਤਾਂ ਮੈਨੂੰ ਵੀ ਨੀ ਪਤਾ ਵੀ ਮਾਰਨੇ ਕੀ ਆ। ਅੱਛਾ ਇਹਨਾਂ ਨੇ ਅੱਛਾ ਮੁੱਕੀਆਂ ਮੱਕੀਆਂ ਮਾਰੀਆਂ ਹੋਰ ਹੋਣਾ। ਫਿਰ ਮੇਰੀ ਗੱਲ ਸੁਣ, ਹੁਣ ਬੁੜੇ ਬੰਦੇ 'ਚ ਕੀ ਆ ਉਹ ਆ, ਹਜੇ ਤਾਂ ਤਾਈ ਨੂੰ ਹਿੰਮਤ ਵਾਲੀ ਜਾਣੋ, ਜਿਹੜੀ ਬਚ ਗਈ ਰਾਤ ਨੂੰ ਥਾਣਿਆਂ 'ਚ ਪਤਾ ਨੀ ਕਿਵੇਂ ਵਗ ਗਈ ਵਿਚਾਰੀ। ਇਹ ਤਾਂ ਮੈਂ ਜਦੋਂ ਆਈ ਆ ਨਾ ਦੋਨਾਂ ਕੋਲੇ, ਕਰਮਾ ਤਾਂ ਉਹਦੇ ਸਿਰਾਣੇ ਬੈਠਾ ਸੀ, ਸਿਰਾਣੇ ਵਾਲੇ ਪਾਸੇ, ਤੇ ਅਭੀ ਮੰਜੇ ਤੇ ਬੈਠਾ। ਮੈਂ ਹਜੇ ਬੀਬੀ ਨੂੰ ਕਹੀ ਜਾਂਦੇ, ਮੈਂ ਬੀਬੀ ਇਹਨਾਂ ਨੂੰ ਝਿੜਕਦੇ ਦੇਖੀ, ਤੇਰੇ ਮੰਜੇ ਕੋਲੇ ਬੈਠੇ ਨੇ, ਪਕਾਈ ਮਾਰੀ ਜਾਂਦੇ ਨੇਗੇ। ਮੈਨੂੰ ਉਹ ਕਹਿੰਦਾ ਕਰਮਾ, ਕਹਿੰਦਾ ਇਹਦੇ ਤਾਈ ਦੇ ਤਾਂ ਉੱਡ ਗਏ ਪਰ ਮਹੱਲੇ ਦਾਰੂ ਪੀਤੀ 'ਚ ਬੋਲਦੇ ਨੇ। ਮੈਂ ਕਹਿੰਦਾ ਕਿਹਾ ਸਾਡੇ ਨੂੰ, ਮੈਂ ਤੁਸੀਂ ਖੜੇ ਹੋ ਕੇ ਬਲ ਜਿੱਥੋਂ ਕੇ ਬੋਲੀ ਜਾਂਦੇ ਹੋਗੇ, ਕਹਿੰਦੇ ਅਸੀਂ ਤਾਂ ਬੀਬੀ ਮਾਰਤੀ ਬਾਈ, ਇਹਨਾਂ ਨੂੰ ਦਾਰੂ ਪੀਤੀ 'ਚ ਪਤਾ ਹੀ ਨਹੀਂ ਲੱਗਿਆ। ਲਾਭੋ ਕਾਮਲੀ ਤੂੰ ਰਹੇਗੀ, ਜੇ ਕਿਤੇ ਤੂੰ ਰਾਤ ਹੀ ਰੌਲਾ ਪਾਉਂਦੀ ਫੇਰ ਆ ਗੱਲ ਨਹੀਂ ਸੀ ਬਣਨੀ। ਤੂੰ ਇੱਥੇ ਤਾਂ ਆ ਜਾਂਦੀ, ਤੂੰ ਰੇ ਤਾਂ ਆ ਜਾਂਦੀ, ਆਪਾਂ ਉਹਦੀ ਕੋਈ ਗੱਲ ਬੋਚ ਲੈਂਦੇ, ਤਾਈ ਦੇ ਨੂੰ ਉਹਦੀ ਇੱਥੇ ਚੁੱਪ ਕਰਾ ਲੈਂਦੇ ਬਾਈ। ਮੈਂ ਤਾਂ ਬਥੇਰਾ ਜੀ ਕਰਦਾ ਸੀ ਵੀ ਆ ਜਾ, ਅਸਲ ਘਰ ਉੱਜੜ ਗਿਆ, ਨਾਲੇ ਤਾਂ ਹੁਣ ਤਾਈ ਉਹੀ ਗੱਲ ਹੈ ਵਿਚਾਰੀ ਰੋਗੀ ਬਣਾ ਕੇ ਧਰਤੀ, ਨਾਲੇ ਉਹ ਰੋਗੀ ਹੋ ਜਾਣਗੇ ਕੁੱਟੀ ਦੇ ਕੁੱਟੀ ਦੇ, ਨਾਲੇ ਸਾਲ ਦੋ ਸਾਲ ਊਂ ਇਹ ਨਹੀਂ ਪਤਾ, ਨਾਲੇ ਫਿਰ ਇਹ 'ਚ ਸਜ਼ਾ ਹੋ ਕੇ। ਮੇਰੀ ਗੱਲ ਸੁਣੀ, ਤਾਈ ਆਏ ਕਹਿੰਦੀ ਸੀ ਵੀ ਮੇਰੇ ਵਾਸਤੇ ਥੋੜ੍ਹਾ ਜਿਹਾ ਦਲੀਆ ਲਿਆ ਕੇ ਦੇ ਦੇ। ਚੱਲ ਮਾਂ ਮੇਰੀ ਗੱਲ ਸੁਣ, ਮੈਂ ਦਲੀਆ ਬਣਾਉਣੀ ਆ, ਨਾਲੇ ਚਾਹ ਚੂ ਬਣਾਉਣੀ ਆ, ਤੇ ਤੂੰ ਵਗ ਜਾ ਤਾਈ ਨੂੰ ਸਾਂਭ ਲੈ ਜਾ ਕੇ। ਹਜੇ ਤਾਂ ਇਹ ਵੀ ਨਹੀਂ ਪਤਾ ਤਾਈ ਦੇ ਪੇਕੇ ਨੇ ਆਏ, ਇਹ ਨਹੀਂ ਪਤਾ ਲਾਭੋ ਨਾ ਵੀ ਰਖਾ ਦੇਣਾ, ਤੈਨੂੰ ਪਤਾ ਅੜਪ ਵਾਲੇ ਨੇ ਉਹ। ਫਿਰ ਹੁਣ ਕਿਵੇਂ ਕਰੀਏ, ਲਾਭੋ ਨੂੰ ਹਸਪਤਾਲ 'ਚ ਭੇਜੀਏ ਕਿ ਨਾ ਭੇਜੀਏ? ਇਹਨੂੰ ਤਾਂ ਹਜੇ ਨਾ ਭੇਜੋ, ਬੀਬੀ ਨੂੰ ਲੈ ਕੇ ਜਾਂਦੇ ਆ। ਮੈਂ ਤਾਂ ਕਹਿਣੀ ਆ ਕੁਛ ਨਹੀਂ ਹੁੰਦਾ, ਲਾਭੋ ਨੂੰ ਨਾਲ ਕੇਰਾ ਤੋੜ ਦਿੰਦੇ ਆ, ਪਤਾ ਲੈ ਕੇ ਮੁੜੇ ਆਊਗੀ, ਮਾੜਾ ਮੋਟਾ ਤਾਂ ਤਰਸ ਕਰੂਗੀ। ਕਹਿ ਕੀ ਦਿੱਤਾ ਹੋਰ ਬਾਈ, ਜੇ ਮੈਂ ਨਾ ਗਈ, ਜੇ ਮੈਂ ਨਾ ਗਈ ਫਿਰ ਉਹ ਕੋਈ ਮੇਰਾ ਪਤਾ ਵੀ ਨਹੀਂ ਲੈਣਾ ਇਹਗੀ। ਹਾਂ ਇਹ ਵੀ ਗੱਲ, ਚੱਲ ਆਏ ਕਰ ਤੂੰ ਦਲੀਆ ਬਣਾ, ਅਸੀਂ ਲੈ ਜਾਾਂਗੇ ਫਿਰ ਇਹਨਾਂ ਨੂੰ। ਹਾਂ ਹਾਂ ਤੁਸੀਂ ਮਾਂ ਨੂੰ ਤੇ ਇਹਨੂੰ ਲੈ ਜਾਓ, ਕਿਹੜਾ ਇਹ ਮੁੜੇ ਆਊਗੀ। ਤੂੰ ਦਲੀਆ ਬਣਾ, ਮੈਂ ਚਾਹ ਬਣਾਉਣੀ ਆ। ਕੋਈ ਨਹੀਂ ਅਸੀਂ ਬਣਾ ਦਿੰਦੇ ਆ, ਇੱਥੇ ਬਹਿ ਜਾਓ, ਕੋਈ ਨਹੀਂ ਮੈਂ ਬਣਾਉਂਦੀ। ਤਾਈ ਦੇ ਹੱਥ ਪੈਰ ਜੋੜ ਲਈ, ਕੋਈ ਗੱਲ ਨਹੀਂ, ਉਹਨੂੰ ਕਹਿ ਨਾ ਉਹਨਾਂ ਦਾ ਨਾਂ ਲਿਖਾ ਉੱਥੇ, ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਹੁਣ ਉਹ ਤਾਂ ਹੋ ਗਈ ਮਾਂ, ਕੋਈ ਗੱਲ ਨਹੀਂ, ਤੂੰ ਹੱਥ ਪੈਰ ਜੋੜ ਲਈ ਬੜੀਏ। ਤੁਸੀਂ ਨੇ ਤਾਂ ਜਿਹੜਾ ਕੁਛ ਕਰਨਾ ਸੀ ਵੀਰ ਉਹ ਤਾਂ ਕਰਤਾ, ਹੁਣ ਮੈਂ ਤਾਂ ਠੰਡਾ ਹੀ ਛਿੜਕੂ, ਮੈਂ ਮੱਚਦੀ ਤੇ ਫੂਸ ਤਾਂ ਨਹੀਂ ਪਾਉਂਦੀ। ਇਹਨਾਂ ਵਿੱਚ ਲੱਗ ਕੇ ਸਾਡਾ ਵੀ ਘਰ ਪੱਟਿਆ ਗਿਆ, ਗੰਜਰਾਂ ਵਿੱਚ ਲੱਗ ਕੇ। ਦੇਖ ਹੁਣ ਪਤਾ ਲੱਗਦਾ ਵੀ ਕਿਹਦੇ ਪਿੱਛੇ ਲੱਗ ਕੇ ਪੱਟਿਆ ਗਿਆ। ਬਥੇਰਾ ਸਮਝਾਉਂਦੀ ਸੀ ਵੀਰ, ਬਥੇਰਾ ਪਿੱਟਦੀ ਸੀ, ਕਿਸੇ ਨੇ ਇੱਕ ਨਹੀਂ ਸੁਣੀ ਮੇਰੀ, ਇੱਕ ਨਹੀਂ ਸੁਣੀ।
ਹਾਂ ਵੀ ਭੌਂਕੀ ਜਾਂਦੀ ਹੈ ਬੈਠੀ, ਹੁਣ ਕੀ ਕਰਾਂ, ਢਿੱਡ ਤਾਂ ਮੇਰਾ ਵੀ ਬਥੇਰਾ ਮੱਚਦਾ ਹੈ, ਮੇਰਾ ਵੀ ਪੁੱਤ ਹੈ, ਉਹ ਕੁੱਟੀ ਦਾ ਉੱਥੇ ਖਬਰ ਹੈ ਕਿੰਨਾ ਕੁ ਕੁੱਟਿਆ। ਅਮਨ ਪਾਣੀ ਲਿਆਈ ਕੁੜੇ ਪੁੱਤ ਕੁੱਟ। ਓਹੋ ਬੁਸਿਆਲ ਚ ਵੀ ਤੇ ਲੱਗੇ, ਤੂੰ ਤੇ ਦੀ ਗੱਲ ਕਰਦੀ ਆ, ਮੈਂ ਤਾਂ ਕਹਿੰਦਾ ਇਹੀ ਜੀ ਲਾਦ ਨਾਲੋਂ ਬੰਦਾ ਉਈ ਚੰਗਾ, ਇਹੀ ਤਾਂ ਜਗ੍ਹਾ ਬਾਰੇ ਕਿਤੇ ਮੈਂ ਸੋਚਿਆ ਨਹੀਂ ਸੀ ਜਿੱਥੇ ਕੰਜਰ ਨੇ ਖੜਾਤਾ ਅੱਜ ਮੈਨੂੰ। ਕੀ ਕਰੀਏ, ਕਿਹੜੇ ਖੂਹ ਚ ਡਿੱਗੀਏ, ਸ਼ਰਮ ਆਉਂਦੀ ਆਪਦੇ ਆਪ ਤੋਂ ਵੀ ਬੂ ਇਹੇ ਜੀ ਲਾਦ ਆਪਣੀ, ਹੈਂ ਆਹ ਸਿੱਖਿਆ ਦਿੱਤੀ ਸੀਗੀ। ਹਾਏ ਹਾਏ ਲਿਆ ਕੁੜੇ ਪੁੱਤ ਦੋ ਘੁੱਟਾਂ ਪਾਣੀ ਦੀਆਂ। ਆ ਲਓ ਬਾਪੂ ਜੀ, ਕੀ ਬਣਿਆ ਵਾ ਕੁੜੇ ਪੁੱਤ, ਬਣਨਾ ਕੀ ਹੈ, ਉਹਨਾਂ ਨੂੰ ਕੰਜਰਾਂ ਨੂੰ ਪੁਲਿਸ ਕੁੱਟੀ ਜਾਂਦੀ ਹੈ, ਤੇਰੀ ਤਾਈ ਹੈ ਉਹ ਵਿਚਾਰੀ ਪਈ ਹੈ ਵੀਰ ਮੂੰਹ ਸਿਰ ਸੁੱਜਿਆ ਪਿਆ, ਨਾ ਉਹਦਾ ਬੋਲ ਨਿਕਲਦਾ, ਬਲਾਂ ਔਖੀ ਹੈ ਉਹ। ਹਾਏ ਮੈਂ ਮਰ ਜਾ, ਐਂ ਕਾਹਤੋਂ ਕੀਤਾ, ਕੋਈ ਗੱਲ ਨਹੀਂ ਦੱਸੀ ਤਾਈ ਨੇ। ਉਹ ਭਾਈ ਮੈਨੂੰ ਤਾਂ ਆਪਣੀ ਸਮਝ ਆਉਂਦੀ, ਅਗਲੇ ਦੀ ਮਾਂ ਸੀ ਪਰ ਮੈਂ ਟੋਭੇ 'ਚ ਸਿੱਟਿਆ ਹੁੰਦਾ, ਆਪਣੇ ਨੂੰ ਕੀ ਲੋੜ ਸੀ ਵਿੱਚ ਪੰਗੇ ਕਰਨ ਦੀ, ਇਹਦਾ ਕੀ ਹੱਕ ਬਣਦਾ ਸੀ ਨਾਲ ਗਲ ਘੋਟਣ ਦਾ। ਬਾਪੂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਅਬੀ ਦਾ ਵੀ ਇਹੋ ਜਿਹਾ ਤਾਈ ਨੇ ਕੀ ਮਾੜਾ ਕਰਤਾ ਜਿਹੜਾ ਆਪਦੀ ਮਾਂ ਨੂੰ ਮਾਰਨ ਤੱਕ ਆ ਗਿਆ। ਕੁੜੇ ਵੀਰ ਮਾੜਾ ਕੀ ਕਰਨਾ ਸੀਗਾ, ਆ ਖੁੱਡ ਮਰਵਾਉਂਦੇ ਨੇ, ਮਾਂ ਨੂੰ ਕਹਿੰਦਾ 3 ਕਿੱਲੇ ਜ਼ਮੀਨ ਦੇ ਕਰਾ ਮੇਰੇ ਨਾਂ, ਉਹਨੇ ਜਵਾਬ ਦੇਤਾ ਰਾਤ ਨੂੰ ਗਲ ਘੋਟਤਾ। ਹਾਏ ਮੈਂ ਮਰ ਜਾ, ਅਬੀ ਨੂੰ ਭੋਰੇ ਸੰਗ ਸ਼ਰਮ ਨਹੀਂ ਆਈ, ਜ਼ਮੀਨ ਪਿੱਛੇ ਆਪਦੀ ਮਾਂ ਦਾ ਗਲ ਘੋਟਦਾ ਸੀ। ਬਾਪੂ ਦੀ ਗੱਲ ਫਿਰ ਤਾਂ ਸਹੀ ਹੈ, ਅਬੀ ਨੇ ਤਾਂ ਜ਼ਮੀਨ ਪਿੱਛੇ ਗਲ ਘੋਟਿਆ ਤੇ ਆਪਣੇ ਵਾਲੇ ਕਰਮੇ ਨੂੰ ਉਹ ਚੋਂ ਕੀ ਮਿਲਣਾ ਸੀ। ਉਹ ਭਾਈ ਇਸੇ ਗੱਲ ਤੇ ਤਾਂ ਰੋਣੇ ਨੇ, ਉਹਨੂੰ ਤਾਂ ਜ਼ਮੀਨ ਦਾ ਲਾਲਚ ਸੀ, ਆਪਣੇ ਵਾਲੇ ਨੂੰ ਕੀ ਲੋੜ ਪਈ ਸੀ, ਮੈਨੂੰ ਤਾਂ ਇਸੇ ਗੱਲ ਦੀ ਸਮਝ ਨਹੀਂ ਆਉਂਦੀ। ਵੀ ਆਪਣੇ ਵਾਲੇ ਨੂੰ ਕਾਹਦਾ ਲਾਲਚ ਹੋਣਾ ਸੀ, ਇਹ ਤਾਂ ਬੌਲਾ ਹੈ, ਇਹ ਤਾਂ ਦਾਰੂ ਦੀ ਘੁੱਟ ਪਿੱਛੇ ਮਗਰ ਲੱਗ ਕੇ ਉਹਦੇ ਵਗ ਗਿਆ ਹੋਊ, ਜੇ ਉਹਨੇ ਐਂ ਕਹਿਤਾ ਹੋਇਆ ਬੋਤਲ ਲਿਆ ਦੂੰ ਤੈਨੂੰ, ਉਹ ਤਾਂ ਬੋਤਲ ਖਾਤਰ ਹੀ ਵਗ ਗਿਆ ਹੋਊਗਾ। ਨਹੀਂ ਨਹੀਂ ਮਾਂ, ਸਾਰਾ ਦਿਨ ਅੱਗ ਤਾਂ ਆਪਣੇ ਵਾਲੇ ਨੂੰ ਵੀ ਜ਼ਮੀਨ ਦੀ ਲੱਗੀ ਰਹਿੰਦੀ ਹੈ, ਕਰਦਾ ਤਾਂ ਹੁੰਦਾ, ਫਲਾਨੇ ਕੋਲੇ 2 ਢੇਰੀਆਂ ਧਿਗੜੇ ਕੋਲੇ 2 ਢੇਰੀਆਂ ਨੇ ਗੀਆਂ। ਨਾਲੇ ਬਾਪੂ ਤੁਸੀਂ ਥਾਣੇ 'ਚ ਤਾਂ ਗਏ ਸੀ, ਹੁਣ ਮਾੜਾ ਜਿਹਾ ਇੱਕ ਵਾਰੀ ਪੁੱਛੀ ਆਉਂਦੇ ਵੀ ਕਾਹਤੋਂ ਭਾਈ ਤਾਂ ਐਂ ਕੀਤਾ। ਉਹ ਕਮਲੀਏ ਬੌਲੀਆਂ ਗੱਲਾਂ ਕਰਦੀਆਂ ਤੂੰ, ਉੱਥੇ ਭਲਾਂ ਪੁਲਿਸ ਵਾਲੇ ਲਵੇ ਲੱਗਣ ਦਿੰਦੇ ਸੀ, ਮੈਂ ਬਥੇਰਾ ਪੁੱਛਿਆ, ਮੈਂ ਕਿਹਾ ਭਾਈ ਸਾਡੇ ਵਾਲੇ ਦਾ ਕਸੂਰ ਤਾਂ ਦੱਸ ਦਿਓ, ਉਹ ਤਾਂ ਮੁੰਡੇ ਉੱਥੇ ਜਿਹੜੇ ਚੰਗੇ ਸੀ ਮੈਨੂੰ ਕਹਿੰਦੇ ਬਾਪੂ ਕੀ ਮੰਗਦਾ ਘਰ ਨੂੰ ਵਗ ਜਾ, ਬਾਅਦ 'ਚ ਪਤਾ ਕਰ ਲਈ, ਥਾਣੇਦਾਰ ਬਾਹਲਾ ਅੜਬਾ ਕਹਿੰਦੇ ਵਿੱਚੀ ਤੈਨੂੰ ਘੜੀਸੂਗਾ। ਸਹੀ ਗੱਲ ਹੈ, ਫਿਰ ਅਗਲੇ ਨੂੰ ਦੇਖ ਕੇ ਤਾਂ ਹੀ ਲੱਗਦਾ ਗਾ ਵੀ ਪਰਿਵਾਰ ਦੀ ਸਹਿਮਤੀ ਨਾਲ ਹੀ ਕੀਤਾ ਹੂੰ, ਐਂ ਨਹੀਂ ਪਤਾ ਵੀ ਉਹ ਤਾਂ ਸਾਰਾ ਦਿਨ ਹਲਕਤਾਲ ਗਾ, ਉਹਦਾ ਹੈ ਨਹੀਂ ਗਾ ਦਾਰੂ ਨੂੰ ਡੱਫਿਆ ਰਹਿੰਦਾ। ਇੱਕ ਗੱਲ ਯਾਦ ਰੱਖੀ ਮਾਂ, ਕਿਤੋਂ ਮਰਜ਼ੀ ਨਿਕਲਿਆ ਵੇ ਇਹੀ ਗੱਲ ਨਿਕਲੂਗੀ, ਇਹਨੂੰ ਕਿਸੇ ਨਾ ਕਿਸੇ ਲੋਟ ਜ਼ਮੀਨ ਦਾ ਹੀ ਲਾਲਚ ਹੋਊ, ਚਾਹੇ ਇਹਨੂੰ ਅਬੀ ਨੇ ਲਾਲਚ ਦੇਤਾ ਚਾਹੇ ਇਹਦੇ ਆਪਦੇ ਮਨ 'ਚ ਕੋਈ ਗੱਲ ਆ ਗਈ। ਉਹ ਭਾਈ ਹੋਰ ਕਾਸੇ ਲਾਲਚ ਦਾ ਤਾਂ ਮੈਨੂੰ ਪਤਾ ਨਹੀਂ, ਆਹ ਤੇਰੀ ਮਾਂ ਕਹਿੰਦੀ ਨਾ ਕਿ ਦਾਰੂ ਦੇ ਲਾਲਚ ਨਾਲ ਨਾਲ ਲੱਗ ਗਿਆ ਉਹਦੇ, ਜਿਹੜੇ ਹਿਸਾਬ ਨਾਲ ਉਹ ਕੁੱਟਿਆ ਨਾ ਦਾਰੂ ਦਾ, ਫਿਰ ਸਾਰੀ ਜ਼ਿੰਦਗੀ ਉਹ ਸੁੰਘਦਾ ਵੀ ਨਹੀਂ, ਇਹ ਗੱਲ ਮੇਰੀ ਯਾਦ ਰੱਖਿਓ। ਹੋਰ ਕੁੜੇ ਪੁੱਤ ਘੁੱਟ ਤਾਂ ਵਾਲੀ ਪਏਗੀ, ਉੱਥੇ ਅਸੀਂ ਦੱਸਦੇ ਨੇਗੇ, ਆਪਦਾ ਢਿੱਡ ਮੱਚੀ ਜਾਂਦਾ ਹੈਗਾ, ਕੀ ਕਰਾਂ। ਉਹਨੇ ਤਾਂ ਕਰੀ ਸੀ ਭਰ ਲਈ, ਮੇਰਾ ਕੀ ਕਸੂਰ ਸੀ, 100 ਬੰਦੇ ਦੇ ਬੀਜੀ ਮੈਂ ਤੈਨੂੰ ਪਤਾ ਕਿਵੇਂ ਨੀਵੀਂ ਪਾ ਕੇ ਨਾ ਕਹਿ ਹੱਥੋਂ ਦੀ, ਸਾਲੇ ਨੇ ਕਿਤੇ ਖੜਨ ਜੋਗਰਾ ਨਹੀਂ ਛੱਡਿਆ ਮੈਨੂੰ। ਚੱਲ ਬਾਪੂ ਜੀ ਤੁਸੀਂ ਆਪਦਾ ਦਿਲ ਦੁਖੀ ਨਾ ਕਰੋ, ਕੀ ਕਰੀਏ, ਜਿਹੜੀਆਂ ਗੱਲਾਂ ਕਿਸਮਤ 'ਚ ਲਿਖੀਆਂ ਹੁੰਦੀਆਂ ਨਾ ਉਹ ਹਰ ਹਾਲ ਹੋ ਕੇ ਰਹਿੰਦੀਆਂ, ਜਿਹੜੀ ਇੰਨੀ ਅੱਤ ਚੱਕੀ ਹੋਈ ਸੀ ਨਾ ਇੱਕ ਨਾ ਇੱਕ ਦਿਨ ਇਸੇ ਦਾ ਐਂ ਅੰਤ ਹੋਣਾ ਸੀਗਾ। ਇੱਕ ਗੱਲ ਤਾਂ ਹੈਗੀ ਆ ਬਾਪੂ, ਮਾਂ ਵੀ ਸਹੀ ਆਪਦੀ ਜਗ੍ਹਾ, ਆਪਣੇ ਵਾਲਾ ਇਕੱਲਾ ਨਾ ਦਾਰੂ ਦੇ ਲਾਲਚ ਪਿੱਛੇ ਤੁਰਿਆ ਫਿਰਦਾ ਸੀਗਾ, ਪਰ ਉਹਨੇ ਇਹੋ ਜਿਹੀਆਂ ਚਾਲਾਂ ਨਹੀਂ ਕਦੇ ਚੱਲੀਆਂ ਸੀ। ਉਹ ਭਾਈ ਆਪ ਕਰਨ ਨਾਲੋਂ ਤਾਂ ਊਂ ਕਹਿ ਦਿੰਦਾ ਕਿ ਬਾਪੂ ਮੈਨੂੰ ਆਹ ਚੀਜ਼ ਚਾਹੀਦੀ ਹੈ,
ਐਡੇ ਕੰਮ ਨਹੀਂ ਕਰੀਦੇ ਹੁੰਦੇ ਸਹੁਰੀਏ, ਮੈਂ ਕਿੱਥੇ ਦੱਸ ਕੱਚ ਪਿੱਲ ਛੱਡਤੀ ਸੀ ਇਹਨਾਂ ਨੂੰ ਪਾਲਣ ਪੋਸਣ 'ਚ, ਵੀ ਮੈਨੂੰ ਆਹ ਦਿਨ ਦੇਖਣੇ ਪਏ ਅੱਜ। ਕੱਚ ਤਾਂ ਬਸ ਬਾਪੂ ਆਹੀ ਰਹਿ ਗਈ ਜਿਹੜਾ ਉਹਦੀ ਜਿੱਦ 'ਤੇ ਆਪਾਂ ਉਹਨੂੰ ਅੱਡ ਕਰਤਾ, ਤਾਂ ਹੀ ਤਾਂ ਲੋਕਾਂ ਨੇ ਹੱਥਾਂ 'ਤੇ ਚੜ੍ਹਾ ਕੇ ਪਹਿਲਾਂ ਅੱਡ ਕਰਾਇਆ, ਫਿਰ ਮੁੜ ਕੇ ਅਗਲਾ ਇਹਦੇ ਮੋਢੇ 'ਤੇ ਰੱਖ ਕੇ ਚਲਾਉਣ ਲੱਗ ਗਿਆ। ਸੀ ਬੋਪੋ ਮੈਂ ਜਿਹੀ ਜਿਹੀ ਮਰਜ਼ੀ ਸੀ ਆਪਣੇ ਨਾਲ ਕੁਛ ਵੀ ਕਰਦੀ ਸੀ, ਮੈਥੋਂ ਰੋਂਦੀ ਝੱਲੀ ਨਹੀਂ ਜਾਂਦੀ ਸੀ, ਕਹਿੰਦੀ ਕਾਕਿਆ ਮੈਂ ਕੀ ਮਾੜਾ ਕਰਤਾ, ਕਹੀਂ ਤੇਰੇ ਮੁੰਡੇ ਦਾ, ਮੇਰਾ ਮੁੰਡਾ ਕੁਛ ਮਰਜ਼ੀ ਕਰੀ ਦਿੰਦਾ, ਗਲ ਤਾਂ ਕਹੀਂ ਤੇਰੇ ਮੁੰਡੇ ਨੇ ਘੁੱਟਿਆ ਮੇਰਾ, ਅੱਖਾਂ ਭੰਨਤੀਆਂ ਸੜਿਆ ਨੇ। ਬੁਰਾ ਹਾਲ ਕੀਤਾ ਪਿਆ ਪੁੱਤ, ਉਹਦੀ ਅੱਖ ਲੀਲੀ ਹੋਈ ਪਈ ਹੈ, ਬਲਾਂ ਰੋਂਦੀ ਸੀ, ਬੋਲ ਨਹੀਂ ਨਿਕਲਦਾ। ਹਜੇ ਤੇਰੀ ਮਾਂ ਕਹਿੰਦੀ ਇਹਦੇ ਨਾਲ ਗੱਲ ਕਰ ਲੈ, ਮੈਂ ਕਿਹੜੇ ਮੂੰਹ ਗੱਲ ਕਰਦਾ ਅਗਲੀ ਨਾਲ, ਤੈਨੂੰ ਪਤਾ ਕਿੱਡਾ ਦੁੱਖ ਹੋਇਆ ਉਹਨੂੰ। ਚੱਲ ਮਾਂ ਹਜੇ ਤਾਂ ਗੱਲ ਕਰਦੇ ਆਪਾਂ ਚੰਗੇ ਵੀ ਨਹੀਂ ਲੱਗਦੇ, ਦੇਖੀ ਜਾਊ ਹੁਣ ਜੇ ਉਹਨਾਂ ਦੀਆਂ ਜੇਲ੍ਹ ਦੀਆਂ ਲਿਖੀਆਂ, ਉਹ ਤਾਂ ਜੇਲ੍ਹ ਹੁਣ ਜਾਣਗੇ, ਬਾਅਦ 'ਚ ਕੋਈ ਨਹੀਂ ਕਹਿ ਦਾਂਗੇ ਤਾਈ ਨੂੰ ਵੀ ਕਿਸੇ ਲੁੱਟ ਸਮਝੌਤਾ ਹੋ ਜਾਏ। ਤੈਨੂੰ ਹੀ ਤਰਸ ਜਾਈ ਜਾਂਦਾ, ਮੇਰਾ ਤਾਂ ਇੰਝ ਹੀ ਕਰਦਾ ਸੀ ਜੇ ਪੁਲਿਸ ਵਾਲੇ ਮੈਨੂੰ ਡਾਂਗ ਫੜਾ ਦੇਣ ਨਾ, ਮੇਰੇ ਸਾਲੇ ਦੇ ਗੱਟੇ ਇਹੋ ਜਿਹੇ ਕੁੱਟਾਂ ਮੁੜ ਕੇ ਮੰਜੇ 'ਚ ਉੱਠਣ ਜੋਗਰਾ ਰਹੇ ਨਾ। ਬੇ ਬਸ ਹੁਣ ਐਂ ਕਾਹਨੂੰ ਬੋਲੀ ਜਾਂਦਾ ਹੈਗਾ, ਅਸੀਂ ਉੱਥੇ ਬੋਲੀ ਗਿਆ ਹਰਖੀ ਗਿਆ, ਉਹ ਇਹੀ ਜਿਹੀ ਗੰਦੀ ਲਾਇ ਦਾ ਕੀ ਤਰਸ ਕਰਨਾ ਹੈ। ਬੇ ਨਹੀਂ ਮੈਨੂੰ ਪਤਾ ਉਹਦਾ ਪੁੱਤ ਹੈ ਮੇਰਾ, ਪਤਾ ਕਿੰਨਾ ਢਿੱਡ ਮੱਚਦਾ ਮੇਰਾ, ਤੂੰ ਤਾਂ ਕਹਿਤਾ ਜਰਕ ਦੇਣੇ ਜੇ ਪੁੱਤ ਬਣ ਕੇ ਰਹਿੰਦਾ। ਬੇ ਉਹ ਮਗਰ ਲੱਗ ਕੇ ਗਿਆ, ਹਲੇ ਵੀ ਮੰਨ ਲੈ ਮੇਰੀ ਗੱਲ। ਉਹ ਚੱਪਣੇ ਹੁੰਦੇ ਨੇ ਯਾਰ, ਕਿਹਨੂੰ ਨਹੀਂ ਪਤਾ ਹੁੰਦਾ ਆਪਦੇ ਘਰ ਬਾਰੇ, ਜਦੋਂ ਨਾਲ ਤੁਰਦਾ ਸੀ ਸਭ ਨੂੰ ਪਤਾ ਨਹੀਂ ਸੀ, ਅੱਖਾਂ ਫੁੱਟੀਆਂ ਸੀ ਉਹਦੀਆਂ। ਚੰਗਾ ਚੁੱਪ ਕਰ ਜਾ, ਹੁਣ ਲੋਕਾਂ ਨੂੰ ਨਾ ਸੁਣਾ। ਮਾਂ ਲੋਕਾਂ ਨੂੰ ਤਾਂ ਸਾਰਿਆਂ ਨੂੰ ਕੀ ਸੁਣਾਉਣ ਨੂੰ, ਸਾਰੀ ਦੁਨੀਆਂ ਤਾਂ ਉੱਥੇ ਬੈਠੀ ਆ, ਸਾਰਾ ਪਿੰਡ ਉੱਥੇ ਖੜਾ, ਰਾਜ ਕਹਿੰਦਾ, ਨਾਲੇ ਕਿਹੜਾ ਬੰਦਾ ਉਹਤੇ ਯਕੀਨ ਕਰੂਗਾ, ਅਸੀਂ ਕਿਵੇਂ ਯਕੀਨ ਕਰ ਲਾਂਗੇ ਮਾਂ ਉਹਦੇ ਤੇ। ਕੱਲ ਨੂੰ ਜਵਾਕਾਂ ਨੂੰ ਕੋਈ 19 ਗੱਲ ਕਰਦੇ, ਅਸੀਂ ਦੱਸ ਕਿਹੜੇ ਸਾਹਿਬ ਕਰਮੇ ਤੇ ਯਕੀਨ ਕਰਾਂਗੇ, ਜਿਹੜਾ ਇੱਕ ਲਾਲਚ ਪਿੱਛੇ ਆਪਦੇ ਮਾਂ ਦੇ ਆਪਦੀ ਤਾਈ ਦੇ ਗੱਲ ਨੂੰ ਹੱਥ ਪਾ ਲਿਆ, ਮਾਂ ਉਹਨੇ ਤੇਰੇ ਗੱਲ 'ਚ ਹੱਥ ਪਾਉਣ ਨੂੰ ਵੀ ਦੇਰ ਨਹੀਂ ਲਾਉਣੀ। ਇਹ ਤਾਂ ਸ਼ੁਕਰ ਕਰ ਹਜੇ ਬਚ ਗਈ, ਆ ਮੋਬਾਈਲਾਂ 'ਚ ਪੜ੍ਹਦੀ ਖਬਰਾਂ ਨਾਲੇ ਦੇਖਦੀ, ਉੱਤੇ ਲਿਖਿਆ ਆਉਣਾ ਸੀ ਜ਼ਮੀਨ ਦੀ ਖਾਤਰ ਪੁੱਤਾਂ ਨੇ ਮਾਂ ਦੀ ਕੀਤੀ ਹੱਤਿਆ। ਉਹ ਤਾਂ ਕੀਤੀ ਹੈ ਫਿਰ ਬਾਪੂ, ਇਹ ਤਾਂ ਕੋਈ ਝੂਠ ਨਹੀਂ। ਉਹ ਚੱਲ ਭਾਈ ਹਜੇ ਵੀ ਕੱਖ ਰਹਿ ਗਏ, ਬਚ ਗਈ ਉਹ। ਬਚ ਗਈ ਉਹ ਤਾਂ ਆਪਦੇ ਕਰਮਾਂ ਨਾਲ ਬਚ ਗਈ, ਇਹਨਾਂ ਨੇ ਤਾਂ ਮਾਰ ਕੇ ਸਿੱਟੀ ਸੀ, ਇਹਨਾਂ ਨੇ ਤਾਂ ਮਾਰ ਕੇ ਸਿੱਟੀ ਸੀ। ਪੁਲਿਸ ਉੱਥੇ ਨਾ ਐਂ ਫਿਰਦੀ ਆ ਕੀੜੀਆਂ ਵਾਂਗੂ ਪੁੱਤ ਹਸਪਤਾਲ 'ਚ ਹੈ ਵਾ, ਫਿਰ ਲਾਬੂ ਨੂੰ ਉੱਥੇ ਛੱਡੇ, ਉੱਥੇ ਛੱਡ ਕੇ ਆਈਆਂ। ਮੈਂ ਆਖਿਆ ਜਾਏ ਵੱਡੀ ਦੀਏ, ਤੂੰ ਤਾਂ ਬਹਿ ਜਾ ਇਹਦੇ ਮੰਜੇ 'ਤੇ, ਤੂੰ ਤਾਂ ਇਹਦੀਆਂ ਲੱਤਾਂ ਮਹਾਂ ਘੁੱਟੀ ਚੱਲ ਬੈਠੀ, ਤੂੰ ਤਾਂ ਇਹਦੇ ਢਿੱਡ 'ਚ ਵੜ ਜਾ। ਹੈਂ ਇਹ ਨਹੀਂ ਪਤਾ ਹੈਗਾ ਹੁਣ ਉਹ ਪੁੱਤ ਮੇਰੀ ਗੱਲ ਸੁਣਾ, ਜਦੋਂ ਇੱਕ ਬੰਦੇ ਦਾ ਗਲ ਘੁੱਟਦਾ, ਇੱਕ ਤਾਂ ਉਹ ਬੁੜੀ ਧੀਮੀ ਸੀ, ਉਹ ਤਾਂ ਪੁੱਤ ਬੌਂਦਲੀ ਹੋਈ, ਪਤਾ ਨਹੀਂ ਮੇਜਰ ਕੇ ਖਾਣੀ ਕਹਿੰਦੀ ਸੀ ਬਾਗੀ ਮੈਂ ਰਾਤ ਨੂੰ। ਮੈਂ ਆਖਿਆ ਤੂੰ ਕਮਲੀਏ ਸਾਡੇ ਆ ਜਾਂਦੀ, ਸਾਡਾ ਬਾਰ ਖਲਾ ਲੈਂਦੀ, ਅਤੇ ਕਹਿੰਦੀ ਮੈਂ ਕਿਵੇਂ ਬਾਰ ਖਲਾ ਲਾਂ ਤੁਹਾਡਾ, ਮੈਨੂੰ ਡਰ ਸੀ ਜਦੋਂ, ਕਹਿੰਦੀ ਇਹ ਮੈਨੂੰ ਮਾਰ ਕੇ ਹੀ ਸਿੱਟ ਕੇ ਗਏ ਨੇ, ਜੇ ਨਾ ਜਾਣੀਏ ਸੋਥੋਂ ਪਹਿਲਾਂ, ਕਹਿੰਦੀ ਇਹ ਬੈਠੇ ਨੇ ਮੂਹਰੇ ਕਰਮੇ ਕੇ, ਇਹਨੂੰ ਪਤਾ ਲੱਗ ਜਾਂਦਾ ਮੇਰੇ ਸਿਰ 'ਚ ਡੰਗ ਮਾਰ ਕੇ, ਕਹਿੰਦੀ ਮੈਨੂੰ ਦੁਬਾਰੇ ਉੱਥੇ ਮਾਰ ਦਿੰਦਾ। ਸਹੀ ਗੱਲ ਹੈ, ਮੈਂ ਤਾਂ ਪੁੱਤ ਤਾਂ ਨਹੀਂ ਆਈ, ਕਹਿੰਦੀ ਤੁਹਾਡੇ ਘਰੇ ਅਜੇ ਵੀ, ਤੂੰ ਤਾਈ ਨੂੰ ਦਲੇਰ ਸਮਝ, ਜਿਹੜੀ ਵਿਚਾਰੀ ਉਹੀ ਗੱਲ ਹੈ, ਇੰਨਾ ਕਲਾ ਕੋਟੇ ਤੋਂ ਵੀ ਉਹਨਾਂ ਦੇ ਘਰੇ ਤੁਰ ਕੇ ਵਗੀ। ਹੋਰ ਬੌਂਦਲੀ ਕਹਿੰਦੀ ਮੈਨੂੰ ਤਾਂ ਕਾਸੇ ਦੀ ਨਹੀਂ ਸੁਰਤ ਆਈ ਹੈਗੀ, ਵੀ ਕਿੱਧਰ ਤਾਂ ਜਾਵਾਂ ਕਿੱਧਰ ਨਾ, ਉਹਨਾਂ ਦਾ ਬਾਹਰ ਕੁੱਟਿਆ ਰਾਤ ਨੂੰ, ਕਹਿੰਦੀ ਉਹਨਾਂ ਦਾ ਬਾਹਰ ਖਲਾਇਆ। ਮੇਰੀ ਗੱਲ ਸੁਣ ਲੈ, ਮੈਨੂੰ ਅੱਜ ਤੋਂ ਬਾਅਦ ਕਹੀਂ ਵੀ ਥਾਣੇ 'ਚ ਵਗ ਜਾ ਉਹਦੇ ਮਗਰ, ਉਹਦਾ ਜੇਲ੍ਹ 'ਚ ਜਾ ਕੇ ਪਤਾ ਲੈ ਲੈ, 100 ਲਾਣ ਤਾਂ ਮੈਨੂੰ ਸਰਪੰਚ ਨੇ ਪਾਈਆਂ ਨੇ। ਬਾਈ ਕਹਿੰਦਾ ਐਡਾ ਸਿਆਣਾ ਹੋ ਕੇ ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੀ ਲਾਦ ਕੀ ਕਰਦੀ ਫਿਰਦੀ ਹੈ। ਚੱਲ ਕੋਈ ਨਹੀਂ ਬਾਪੂ, ਹੁਣ ਜਦੋਂ ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਆਪਣਿਆਂ ਨੇ ਦਿੱਤਾ ਨਾ, ਤਾਂ ਉਹ ਗੱਲਾਂ ਕਰਨਗੀ। ਮੇਰੀ ਗੱਲ ਸੁਣ ਮਾਂ, ਰੋਟੀ ਤਿਆਰ ਕਰਾਂ, ਮੈਂ ਹਸਪਤਾਲ ਚਲ ਜਾਣੀ। ਹਾਂ ਪੁੱਤ ਰੋਟੀ ਪਕਾ ਲਓ। ਰੋਟੀ ਨਹੀਂ ਭਾਈ, ਇੱਕ ਖੁਰਾਕ, ਮੈਨੂੰ ਤਾਂ ਉੱਥੋਂ ਗੋਲੀਆਂ ਦੀ ਲਿਆ ਦਿਓ, ਮੇਰਾ ਤਾਂ ਬਲੱਡ ਵਧਿਆ ਪਿਆ। ਹਾਂ ਬਾਪੂ ਲਿਆ ਕੇ ਦਿੰਦੀ ਹਾਂ, ਮੈਂ ਤੁਹਾਨੂੰ ਚਾਹ ਦੀ ਘੁੱਟ ਬਣਾਉਣੀ ਹੈ, ਅਤੇ ਨਾਲੇ ਅਸੀਂ ਦਲੀਆ ਜਿਹਾ ਧਰੀ ਬੈਠੇ ਸੀ, ਰੋਟੀ ਤਿਆਰ ਕਰਦੀ। ਬਣਾ ਲਓ ਪੁੱਤ। ਇੱਥੇ ਰੋਕ ਲਾ ਬਈ, ਇੱਥੇ ਰੋਕ ਲਾ।
ਚਰਨਜੀਤ ਮੈਂ ਮਾੜੀ ਲਾਦ ਦਾ ਕੀ ਮਾੜਾ ਕਰਤਾ ਤੀ ਇਹਨਾਂ ਨੇ ਮੈਨੂੰ ਆਹ ਜੁੱਗ ਦਿਖਾਤਾ ਮੈਂ ਇਹਨਾਂ ਵਾਸਤੇ ਕੀ ਨੀ ਕਰਿਆ ਸੀ ਬਥੇਰਾ ਕੁਛ ਕਰਦੇ ਆ ਲਾਦ ਵਾਸਤੇ ਪਰ ਆਈ ਨੀ ਪਤਾ ਹੁੰਦਾ ਵੀ ਆਈ ਕਰਨਗੇ ਭੈਣੇ ਕੰਬਲ ਲਿਆ ਦੇ ਆ ਗਏ ਆ ਲੋਡ ਜਾ ਕਰਕੇ ਬਿਠਾ ਦੇ ਮਾੜੇ ਇਧਰ ਦੌਣ ਕੀਤੇ ਕਰਦੇ ਹੈ ਬਹਿ ਜਾ ਭੈਣੇ ਬੋਝ ਕੇ ਅਮਨ ਭੈਣੇ ਕੰਬਲ ਲਿਆ ਦੇ ਪੈ ਜਾ ਤਾਈ ਕੋਈ ਨਾ ਪਾਉਨੇ ਲਿਆ ਪੁੱਤ ਕਿਵੇਂ ਤਾਈ ਠੀਕ ਹੈ ਠੀਕ ਆ ਪੁੱਤ ਚੱਲ ਕੋਈ ਨੀ ਤਾਈ ਹੋ ਜਾਏਗੀ ਠੀਕ ਪਾਣੀ ਪੀ ਲੈ ਤਾਈ ਘੁੱਟ ਲੈ ਵਾ ਉੱਪਰ ਨੂੰ ਬਿਠਾ ਦੇ ਤਾਈ ਨੂੰ ਤਾਈ ਆ ਲਾ ਦੇ ਜੰਮੀ ਹੋਈ ਲਾਦ ਦਾ ਫਲ ਹੈ ਚੱਲ ਕੋਈ ਨੀ ਮਾੜੀ ਲਾਦ ਜੰਮ ਲਈ ਅਕੇ ਬੈਰੀ ਕਿੱਥੇ ਜੰਮੇ ਨੀ ਬੈਰੀ ਤਾਂ ਕਹਿੰਦੀ ਘਰੀ ਪਾਲ ਲੇ ਨੀ ਮੈਂ ਤਾਂ ਘਰੀ ਸੱਪ ਜੰਮ ਲਿਆ ਡੰਗ ਮਰਵਾਉਣ ਨੂੰ ਕੋਈ ਨਾ ਬਸ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਉਹਨੂੰ ਤਾਂ ਘੋੜੇ ਨੀ ਦੌੜਦੇ ਭੈਣੇ ਬਸ ਕਰ ਮੈਨੂੰ ਪਤਾ ਵੀ ਨਹੀਂ ਸੀ ਵੀ ਮੇਰੀ ਲਾਦ ਇੰਨੀ ਮਾੜੀ ਨਿਕਲੂ ਨੀ ਮੈਂ ਲਾਦ ਪਿੱਛੇ ਕੀ ਨੀ ਕਰਿਆ ਮੈਨੂੰ ਤੁਸੀਂ ਐਂ ਦੱਸੋ ਤੂੰ ਮੇਰੀ ਧੀਆਂ ਹੈ ਮੇਰੀ ਸਰੀਕਣੀ ਹੈ ਮੈਂ ਕੀ ਨੀ ਲਾਦ ਪਿੱਛੇ ਪਾਪੜ ਵੇਲੇ ਤਾਈ ਇਸੇ ਗੱਲ ਦਾ ਤਾਂ ਦੁੱਖ ਆਉਂਦਾ ਵੀ ਤੁਸੀਂ ਤਾਂ ਇੰਨਾ ਕਰਦੇ ਸੀ ਨਾਲੇ ਅਬੀ ਬਾਈ ਤਾਂ ਇੰਨਾ ਵਧੀਆ ਸੀ ਉਹਦਾ ਤਾਂ ਲੱਗਦਾ ਹੀ ਨਹੀਂ ਸੀ ਚਿਹਰੇ ਤੋਂ ਵੀ ਉਹਦੇ ਮਨ 'ਚ ਕੋਈ ਜ਼ਮੀਨ ਦਾ ਲਾਲਚ ਹੋਊਗਾ ਵੀ ਨਾਲੇ ਕਮਲਿਆ ਜ਼ਮੀਨ ਜਾਣੀ ਕਿੱਥੇ ਆ ਤੇਰੀ ਮਾਂ ਤੇਰੇ ਕੋਲੇ ਜ਼ਮੀਨ ਰਹਿਣੀ ਆ ਵੀ ਤੂੰ ਅੱਜ ਗੱਲ ਘੋਟਦਾ ਉਹਨੂੰ ਐਂ ਨਹੀਂ ਪਤਾ ਵੀ ਸਜ਼ਾ ਤਾਂ ਮਿਲੂਗੀ ਕਹਿੰਦੇ ਹੁੰਦੇ ਆ ਕਤਲ ਤਾਂ ਚਾਹੇ ਖੂਹ 'ਚ ਵੜ ਕੇ ਕਰ ਲੈ ਇੱਕ ਨਾ ਇੱਕ ਦਿਨ ਗੱਲ ਤਾਂ ਉੱਤੇ ਆਉਣੀ ਹੁੰਦੀ ਹੈ ਉਹੀ ਤਾਂ ਗੱਲ ਹੈ ਦੋ ਭਰਾ ਸੀਗੇ ਵਰਿੰਦਰ ਤਾਂ ਰਿਹਾ ਨਹੀਂ ਹੁਣ ਪਿੱਛੇ ਕੱਲਾ ਅਬੀ ਬਾਈ ਤਾਂ ਸੀਗਾ ਉਹਨੂੰ ਕਾਹਦਾ ਡਰ ਸੀ ਭਲਾ ਲੈ ਕਹਿੰਦੀ ਉਹਨੂੰ ਕੀ ਡਰਤੀ ਉਹਨੂੰ ਤਾਂ ਸਭ ਤੋਂ ਵੱਡਾ ਡਰਤੀ ਵਰਿੰਦਰ ਦੇ ਪੁੱਤ ਦਾ ਵੀ ਉਹਦੇ ਨਾਂ ਕਿਤੇ ਜ਼ਮੀਨ ਨਾ ਲਵਾ ਦੇ ਜਿਹੜੀਆਂ ਉਹਦੇ ਢਿੱਡ 'ਚ ਤੀਆਂ ਮੇਰੇ ਨਹੁੰਾਂ 'ਚ ਪਈਆਂ ਤੀਆਂ ਜ਼ਮੀਨ ਦੇ ਸਿਆਪੇ ਛਿੜੇ ਨੇ ਸਾਰੇ ਜ਼ਮੀਨ ਦੇ ਵੀ ਹਾਂ ਕਿਤੇ ਉੱਧਰ ਨਾ ਦੇ ਦੇ ਜ਼ਮੀਨ ਆਪਣੇ ਪੋਤੇ ਨੂੰ ਨਾ ਦੇ ਦੇ ਜ਼ਮੀਨ ਮੈਨੂੰ ਐਂ ਦੱਸ ਵੀ ਮੈਂ ਉਹਦਾ ਹੱਕ ਕਿਵੇਂ ਮਾਰ ਲੂੰਗੀ ਹੈ ਜੇ ਉਹਦਾ ਪਿਓ ਮੁੱਕ ਗਿਆ ਤਾਂ ਪੁੱਤ ਤਾਂ ਹੈਗਾ ਨਹੀਂ ਭੈਣੇ ਖਬਰ ਹੈ ਪੁੱਠੇ ਦਿਮਾਗ ਦੇ ਨੂੰ ਕੀ ਹੋ ਗਿਆ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਉਹਦੀ ਜ਼ਮੀਨ ਬਾਰੇ ਜਦੋਂ ਤੇਰੀ ਨੂੰਹ ਨੂੰ ਅਪਣਾ ਲਿਆ ਸੀ ਜਵਾਕ ਆਪਦੇ ਹੱਥੀਂ ਪਾਲ ਲਿਆ ਸੀ ਉਸ ਤਾਂ ਆਪਦਾ ਹੀ ਬਣਾ ਲਿਆ ਸੀ ਅਸੀਂ ਤਾਂ ਕਦੇ ਦਿਮਾਗ 'ਚ ਨਹੀਂ ਇਹ ਗੱਲ ਲਿਆਂਦੀ ਸੀ ਵੀ ਇਹਦਾ ਹਿੱਸਾ ਉੱਧਰ ਹੈ ਆਪਾਂ ਤਾਂ ਅਪਣਾ ਲਿਆ ਸੀ ਮਾਂ ਆਹ ਆਪਣੇ ਵਾਲੇ ਕਰਮੇ ਨੇ ਤੇ ਅਵੀ ਨੇ ਰਲ ਕੇ ਇਹ ਕੰਮ ਕੀਤਾ ਕਰਮੇ ਨੂੰ ਵੀ ਇਹ ਹੁੰਦਾ ਸੀ ਵੀ ਸਰੀਕ ਸਾਡੇ ਘਰੇ ਆ ਗਿਆ ਇਹ ਚੋ ਜ਼ਮੀਨ 'ਚੋਂ ਹਿੱਸਾ ਲੈ ਜੂ ਉੱਧਰੋਂ ਅਵੀ ਨੂੰ ਇਹ ਗੱਲ ਹੋ ਗਈ ਵੀ ਸਾਡੀ ਜ਼ਮੀਨ ਦਾ ਹਿੱਸਾ ਜਾਊਗਾ ਹਜੇ ਤਾਂ ਸ਼ੁਕਰ ਮਨਾ ਵੀ ਜਵਾਕ 'ਤੇ ਕੋਈ ਵਾਰ ਨਹੀਂ ਕਰਤਾ ਤਾਈ 'ਤੇ ਕਰਕੇ ਸਰ ਗਿਆ ਹਜੇ ਤਾਈ ਤਾਂ ਬਚ ਗਈ ਜੇ ਕੁਛ ਜਵਾਕ ਦਾ ਕਰ ਦਿੰਦੇ ਫਿਰ ਕੀ ਕਰਦੇ
ਉਹੀ ਗੱਲ ਭਾਬੀ ਛੋਟੀ, ਤੁਸੀਂ ਜਵਾਕ ਦੀ ਗੱਲ ਕਰਦੇ ਹੋ, ਲੈ ਮੈਂ ਸਾਰੀ ਗੱਲ ਦੱਸ ਦਿੰਦਾ ਹੈਗਾ। ਉਹ ਤਾਂ ਪਹਿਲਾਂ ਜਵਾਕ ਨੂੰ ਲੈ ਕੇ ਗਏ ਸੀ ਵਰਿੰਦਰ ਦੇ ਨੂੰ, ਜਿਹੜੇ ਤੁਸੀਂ ਕਹਿੰਦੇ ਹੋ ਵਰਿੰਦਰ ਦਾ, ਉਹਨੂੰ ਦੱਬਣ ਗਏ ਸੀ। ਉਹਦਾ ਜ਼ਮੀਨ ਦੇ ਕਰਕੇ ਵੀ ਤਾਈ ਵਾਲੀ ਜ਼ਮੀਨ ਸਾਡੇ ਨਾਲ ਹੋ ਜੂਗੀ। ਘਰ ਮੈਨੂੰ 2 ਕਿੱਲੇ ਕਿਹਾ ਸੀ ਤੇਰੇ ਮੁੰਡੇ ਨੇ ਵੀ ਦੇਊਂਗਾ ਮੈਂ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹਾ ਕੁਛ ਕਰਦਿਆਂ ਨੂੰ? ਕੀ ਉਹ ਮਾਸੂਮ ਨੇ ਕੀ ਵਿਗਾੜਿਆ ਇਹਨਾਂ ਦਾ? ਮੇਰੀ ਮਾੜੀ ਕਿਸਮਤ ਮੇਰੇ ਜਵਾਕ ਦੀ ਜਾਨ ਤੇ ਬਣ ਗਈ। ਚੱਲ ਕੋਈ ਨੀ ਅੰਜਲੀ, ਕਹਿ ਰੋਣੀ ਆ ਤੂੰ, ਸ਼ੁਕਰ ਮਨਾ ਵਾਹਿਗੁਰੂ ਦਾ ਤਾਈ ਤੇ ਆ ਕੇ ਉਹ ਗੱਲ ਟਲ ਗਈ। ਤਾਈ ਤਾਂ ਚੱਲ ਪੁਰਾਣੀਆਂ ਖੁਰਾਕਾਂ ਕਰਦੀਆਂ ਸੀ, ਜਾਣ ਸੀ, ਤਾਈ ਤਾਂ ਚੱਲ ਗਈ। ਉਹ ਜਵਾਕ ਨੇ ਝੱਲਣਾ ਵੀ ਨਹੀਂ ਸੀ, ਜਿਹੜੇ ਸਾਹਿਬ ਤਾਈ ਦਾ ਉਹਨਾਂ ਨੇ ਹਾਲ ਕੀਤਾ। ਤੂੰ ਵਾਹਿਗੁਰੂ ਦਾ ਸ਼ੁਕਰ ਮਨਾ ਵੀ ਆਪਣਾ ਬੱਚਾ ਬਚ ਗਿਆ। ਜੇ ਜਵਾਕ ਨੂੰ ਦੱਬ ਦਿੰਦੇ ਮੈਂ ਤਾਂ ਦੱਸੀ ਨਹੀਂ ਸੀ ਇਹ ਗੱਲ, ਮੈਨੂੰ ਤਾਂ ਰਾਜ ਨੇ ਦੱਸਤਾ ਸੀ। ਟੋਆ ਪੱਟਿਆ ਸੀ ਅਵੀ ਨੇ, ਆ ਆਪਣੇ ਵਾਲਾ ਕਰਮਾ ਲੈ ਕੇ ਗਿਆ ਸੀਗਾ ਉਹਨੂੰ ਜਵਾਕ ਨੂੰ ਹਰਸ਼ ਨੂੰ। ਉੱਥੇ ਜਾ ਕੇ ਉਹਦਾ ਮਨ ਪਤਾ ਨਹੀਂ ਕਿਵੇਂ ਬਦਲ ਗਿਆ, ਕਹਿੰਦੇ ਇਹਨੂੰ ਤਾਂ ਰਹਿਣ ਦੇ ਤੇ ਵੀ ਆਪਾਂ ਕੰਮ ਹੋਰ ਕਰਾਂਗੇ। ਉੱਥੋਂ ਐਂ ਕਹਿ ਕੇ ਕਰਮੇ ਨੂੰ ਵਾਪਸ ਜਵਾਕ ਨੂੰ ਲੈ ਕੇ ਤੋਰਤਾ। ਜਦੋਂ ਹੱਥ ਨੇ ਫੇਰੇ ਦਾ ਗਲ ਘੋੜਤਾ, ਕਹਿੰਦੇ ਆਪਾਂ ਮਾਰ ਕੇ ਸਿੱਟੇ ਹੋਣੇ, ਸਿੱਟ ਕੇ ਵੀ ਆਉਂਦੇ ਸੀ ਉਹ ਇਹਨੇ ਬਚਾ ਤੇ। ਉਹ ਇਹ ਕਹਿੰਦੀ ਕਿ ਕਿਉਂ ਸਿੱਟਣ ਜਾਂਦੇ ਹੋ, ਇਹ ਘਬਰਾ ਗਈ ਉਦੋਂ। ਇਹ ਕਹਿੰਦੀ ਮੇਰੇ ਤਾਂ ਚਿੱਤ ਚੇਤ ਹੀ ਨਹੀਂ ਸੀਗਾ ਵੀ ਐਂ ਕਰ ਕੰਮ ਕਰਨਗੇ। ਕਹਿੰਦੀ ਸਾਡੀ ਨੂੰਹ ਸੱਸ ਦੀ ਤਾਂ ਲੜਾਈ ਹੁੰਦੀ ਸੀਗੀ। ਅਬੀ ਨੂੰ ਤਾਂ ਐਂ ਸੀਗਾ ਵੀ ਤਾਈ ਵਾਲੀ ਜ਼ਮੀਨ ਕਿਤੇ ਜਵਾਕ ਨਾਣਾ ਵਗ ਜੇ, ਤੇ ਆਪਣੇ ਵੱਲ ਨੂੰ ਐਂ ਸੀ ਵੀ ਕਿਤੇ ਆਪਣੀ ਜੀਵਿਕ ਵੀ ਵਰਿੰਦਰ ਦੇ ਮੁੰਡੇ ਨਾਲ ਚੜ੍ਹ ਜੇ। ਤਾਂ ਨੂੰ ਉਹਨੇ ਇਹ ਕਿਹਾ ਸੀ ਵੀ ਜਿਹੜੇ ਮੇਰੀ ਮਾਂ ਦੇ ਨਾਂ ਨੇ ਨਾ ਸੇ 7 ਕਿੱਲੇ ਚੋਂ 2 ਕਿੱਲੇ ਮੈਂ ਦੇਊਂਗਾ ਤੈਨੂੰ। ਲੈ ਦੇਖ ਲੈ, ਐਡੀਆਂ ਐਡੀਆਂ ਗੱਲਾਂ ਬਣਾਈ ਬੈਠੇ ਸੀ ਵੀ ਇਹ ਜੀਆਂ ਗੱਲਾਂ ਕਾਤਲ ਕਿਤੇ ਗੁੱਝੇ ਰਹਿੰਦੇ ਹੁੰਦੇ ਨੇ, ਨਾਲੇ ਜਿਹਨੂੰ ਮਾਰਨ ਦਾ ਸੋਚੀ ਜਾਂਦੇ ਨੇ ਉਹਨੂੰ ਤਾਂ ਪਤਾ ਵੀ ਨਹੀਂ ਜ਼ਮੀਨਾਂ ਹੁੰਦੀਆਂ ਕੀ ਨੇ, ਤੇ ਹਲੇ ਤੋਂ ਹੀ ਇਹੋ ਜਿਹਾ ਕੁਛ ਕਰੀ ਜਾਂਦੇ ਨੇ ਇਹ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਜਦੋਂ ਕਿਸੇ ਦੇ ਦਿਨ ਪੁੱਠੇ ਆਏ ਹੋਏ ਨਾ ਅੰਜਲੀ, ਉਹ ਪੁੱਛ ਕੇ ਨਹੀਂ ਆਉਂਦੇ ਹੁੰਦੇ, ਇਹਨਾਂ ਦੇ ਦਿਨ ਪੁੱਠੇ ਆਏ ਹੋਏ ਨੇਗੇ। ਉਹ ਹੁਣ ਜੇਲ੍ਹ 'ਚ ਸੜੀ ਜਾਣਗੇ ਫਿਰ ਲੱਗੂ ਪਤਾ। ਮੈਂ ਤਾਂ ਫਿਰ ਲੁਕ ਲੁਕ ਟਾਈਮ ਕੱਟ ਦੀ ਤੀ, ਮੈਨੂੰ ਤਾਂ ਪਤਾ ਸੀ ਵੀ ਇਹ ਕੋਈ ਨਾ ਕੋਈ ਕੰਮ ਜ਼ਰੂਰ ਕਰੂਗਾ ਕਰੂਗਾ। ਸਾਰਾ ਦਿਨ ਉਹ ਮੁੰਡੇ 'ਤੇ ਵਾਰਦਾਤ ਕਰਨ ਨੂੰ ਰਹਿੰਦਾ ਸੀ, ਉਹਦਾ ਨਾਂ ਕਿਉਂ ਲੈਣੀ ਹੈ? ਉਹਦਾ ਤੂੰ ਫਲਾਣਾ, ਮੇਰਾ ਤਾਂ ਢਿੱਡ ਮੱਚਦਾ ਸੀ, ਮੇਰਾ ਪੋਤਾ ਸੀ, ਮੈਂ ਤਾਂ ਉਹਦਾ ਨਾਂ ਲੈਣੀ ਸੀ। ਇਹ ਤਾਂ ਉਹੀ ਗੱਲ ਹੈ ਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਅੱਜ ਮੇਰੇ ਨਾਲ ਆਹ ਕੁਛ ਹੋਊਗਾ। ਮੈਂ ਤਾਂ ਪਾਈ ਗਈ ਸੀ ਮੌਜ ਨਾਲ, ਮੇਰੀ ਤਾਂ ਜਦੋਂ ਇੱਕ 'ਤੇ ਬੈਠਾ ਇੱਕ ਜਾਣੇ ਇੱਕ ਨੇ ਮੇਰੀ ਗਾਲ ਫੜ ਲਿਆ। ਮੈਂ ਤਾਂ ਉਹੀ ਗੱਲ ਹੈ ਅਕੇ ਐਂ ਕਰਕੇ ਪਈ ਹੋਰ ਸੁੱਜੀਆਂ ਪਈਆਂ ਨੇ ਪੁੱਤ ਨਾੜਾਂ ਔਰ ਆ ਲੱਗਿਆ ਪਟਾ ਜਾ। ਮੈਂ ਤਾਂ ਫਿਰ ਬੇਹੋਸ਼ ਹੋ ਕੇ ਪਈ ਗਈ ਆਪਦਾ ਸਾਹ ਘੁੱਟ ਕੇ। ਮੈਂ ਕਿਹਾ ਜੇ ਹੁਣ ਮੈਂ ਸਾਹ ਲੈ ਲਿਆ ਤਾਂ ਮੈਨੂੰ ਦੁਬਾਰੇ ਮਾਰ ਜਾਣਗੇ। ਕੰਧਾਂ ਕੋਲੇ ਫੜ ਫੜ ਕੇ ਮੈਂ ਘਰੋਂ ਬਾਹਰ ਨਿਕਲ ਕੇ ਫਿਰ ਇਹ ਕੰਮ ਕਰਿਆ। ਸੋਚਿਆ ਤਾਂ ਕਦੇ ਅਸੀਂ ਨਹੀਂ ਸੀਗਾ ਤਾਈ ਵੀ ਜ਼ਮੀਨ ਉਹਦੀ ਆ, ਤੇ ਉਹਦਾ ਸਗਾ ਭਾਈ ਦਾ ਮੁੰਡਾ ਸੀ ਅਭੀ ਦਾ। ਵੀ ਕੋਈ ਸਗਾ ਨਹੀਂ ਅੱਜ ਕੱਲ੍ਹ, ਕਿਉਂ ਭੁਲੇਖੇ ਸਕੇ ਦੇ ਲੈਣਾ, ਜੇ ਆ ਸਕੇ ਨਾਲ ਤਾਂ ਦੂਜਾ ਚੰਗਾ ਹੈ। ਉਹਦਾ ਢਿੱਡ ਦਾ ਮੱਚਦਾ ਹੈ, ਅਸੋੜਾ ਢਿੱਡ ਦਾ ਮੱਚਦਾ ਮੇਰੇ ਤੇ, ਵੀ ਮੇਰੇ ਸਕੇ ਨਹੀਂ ਮੇਰਾ ਗਲ ਘੁੱਟਦਾ, ਸਗਾ ਕਿੱਥੇ ਰਹਿ ਗਿਆ। ਚੱਲ ਕੋਈ ਨਹੀਂ ਤਾਈ, ਹੁਣ ਤੂੰ ਬਾਲਾ ਨਾ ਬੋਲ, ਐਵੇਂ ਬਿਮਾਰ ਹੋ ਜਾਏਗੀ। ਚੱਲ ਅੰਜਲੀ ਮੇਰੀ ਗੱਲ ਸੁਣ, ਮਾੜਾ ਮੋਟਾ ਦੁੱਧ ਦੱਧ ਗਰਮ ਕਰ ਤਾਈ ਵਾਸਤੇ, ਚੱਲ ਆਪਾਂ ਇਹਨੂੰ ਬਣਾ ਕੇ ਦਈਏ ਕੁਛ। ਬਾਈ ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਇਹਨਾਂ ਨੂੰ ਉਹੀ ਗੱਲ ਹੈ ਕਿ ਜ਼ਮੀਨ 'ਚ ਖੰਗਣ ਵੀ ਨਹੀਂ ਦਿੰਦੀ, ਚਾਹੇ ਮੇਰੀ ਜਾਨ ਬਚੇ ਚਾਹੇ ਮੇਰੀ ਜਾਨ ਰਹੇ। ਚੱਲ ਕੋਈ ਨਹੀਂ ਤਾਈ, ਕੀ ਜ਼ਮੀਨਾਂ ਕਰਨੀਆਂ ਨੇ, ਬੰਦੀ ਸੁੱਖ ਚਾਹੀਏ। ਬੰਦੇ ਸੁੱਖ ਇਹਨਾਂ ਨੇ ਰਹਿਣ ਨਹੀਂ ਦਿੱਤੀ, ਆ ਜ਼ਮੀਨ ਪਿੱਛੇ ਮੇਰਾ ਗਲ ਘੁੱਟਿਆ ਵੀ ਹਾਂ ਸਾਡੇ ਨਾਲ ਜ਼ਮੀਨ ਕਰਾਉਂਦੀ ਨਹੀਂ, ਵੀ ਕਰਾਉਂਦੀ ਨਹੀਂ। ਮੈਂ ਆਈ ਕਿਵੇਂ ਜ਼ਮੀਨ ਨਾਲ ਕਰਾ ਰਿਹਾ ਜਦ ਤੱਕ ਮੇਰੇ ਪੋਤੇ ਦੇ ਨਾਂ ਨਹੀਂ ਲੱਗਦੀ। ਚੱਲ ਕੋਈ ਨਹੀਂ ਤਾਈ, ਸਾਡੇ ਪਰੇ ਇਹ ਗੱਲਾਂ ਪੈ ਜਾ। ਸਾਨੂੰ ਤਾਈ ਕੋਈ ਲੋੜ ਨਹੀਂ ਤੇਰੀ ਜ਼ਮੀਨ ਦੀ, ਤੂੰ ਇੱਥੇ ਬਹਿ ਕੇ ਰੋਟੀ ਖਾ, ਉੱਧਰਲੇ ਘਰ ਜਾਣਾ ਨਹੀਂ, ਸਾਰੀ ਜ਼ਮੀਨ ਸੰਭਾ ਦੇ ਕਿਸੇ ਨੂੰ ਮਰਜ਼ੀ। ਨਾਲੇ ਮੇਰੇ ਜਵਾਕ ਨੂੰ ਕੋਈ ਜ਼ਮੀਨ ਦੀ ਲੋੜ ਨਹੀਂ ਹੈਗੀ, ਅੱਜ ਉਹਦੇ ਨਾਂ ਇਹ ਜ਼ਮੀਨ ਕਰਾਉਂਗੇ, ਕੱਲ ਨੂੰ ਹੋਰ ਕੋਈ ਉਹਦੇ ਗਲਮੇ 'ਚ ਹੱਥ ਪਾਊਗਾ। ਮੇਰਾ ਜਵਾਕ ਬਖਸ਼ ਦਿਓ ਬਸ। ਚੱਲ ਕੋਈ ਨਹੀਂ, ਕੋਈ ਮੈਨੂੰ ਤਾਂ ਯਕੀਨ ਉੱਡ ਗਿਆ,
ਮੈਨੂੰ ਹੁਣ ਇਹਨਾਂ ਦੇ ਕੋਈ ਭਰੋਸਾ ਨਹੀਂ, ਇਹਨਾਂ ਦਾ ਪਤਾ ਨਹੀਂ ਮੈਨੂੰ ਕਦੋਂ ਮਾਰ ਦੇਣ ਜ਼ਮੀਨ ਪਿੱਛੇ। ਚੱਲ ਕੋਈ ਨਹੀਂ ਤਾਈ, ਆਹ ਹੈਗਾ ਘਰ ਤੇਰਾ, ਤੂੰ ਇੱਥੇ ਪਾਇ, ਸਾਨੂੰ ਪਤਾ ਗਾ ਜੋ ਤੂੰ ਇੱਧਰ ਮਾਣ ਕਰਕੇ ਆਈ ਹੈਗੀ ਤੇਰੀ ਸੇਵਾ ਕਰਾਂਗੇ ਅਸੀਂ, ਕਦੇ ਤੇਰੀ ਸੇਵਾ 'ਚ ਕੋਈ ਕਮੀ ਨਹੀਂ ਆਊ, ਕੋਈ ਜ਼ਮੀਨ ਦਾ ਲਾਲਚ ਨਹੀਂ ਕਿਸੇ ਨੂੰ ਮਰਜ਼ੀ ਦੇ ਦੇ, ਇਹੋ ਜਿਹੇ ਪੁੱਤ ਨੂੰ ਜ਼ਮੀਨ ਲਵਾਉਣ ਤਾਂ ਗੁਰਦੁਆਰੇ ਦੇ ਨਾਲ ਵਾ ਜੀ। ਹਾਂ ਬਹਿ ਜਾ ਭਾਈ, ਤਾਈ ਕੋਈ ਨਹੀਂ ਆਰਾਮ ਕਰ ਲੈ। ਤਾਈ ਠੀਕ ਹੈ ਹੁਣ? ਦਵਾਈ ਦਵੂਈ ਲੈ ਲਈ? ਦਵਾਈ ਤਾਂ ਲੈ ਲਈ ਵੀਰ, ਦੇਈ ਜਾਂਦੇ ਆ ਦਵਾਈ ਤਾਂ ਟਾਈਮ ਸਿਰ ਜਿਵੇਂ ਜਿਵੇਂ ਦੇਣੀ ਆ ਵੀਰ। ਕਿਹੜੀਆਂ ਦਵਾਈਆਂ ਨੇ, ਕੀ ਮੈਂ ਦਵਾਈਆਂ ਕਰਨੀਆਂ ਨੇ? ਚੱਲ ਕੋਈ ਨਾ ਤਾਈ, ਹੁਣ ਚਿੰਤਾ ਨਾ ਕਰ, ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਹਟੀ। ਚਿੰਤਾ ਤਾਂ ਵੀਰ ਹੁਣ ਦੁਬਾਰੇ ਨਵੀਂ ਖੜੀ ਹੋ ਗਈ ਜਿਹੜੀ ਮੇਰੀ ਜਾਨ ਬਚ ਗਈ, ਪਰ ਅਜੇ ਮੁੱਕ ਜਾਂਦੀ ਚਿੰਤਾ ਨਾਲੇ ਮੁੱਕ ਜਾਂਦੀ, ਹੁਣ ਜਿਉਂਦੀ ਨੂੰ ਖਬਰ ਹੈ ਅੱਗੇ ਕੀ ਕੁਛ ਠੋਕਰਾਂ ਖਾਣੀਆਂ ਪੈਣੀਆਂ, ਕਿੰਨੀਆਂ ਕੁ ਮੈਨੂੰ ਠੋਕਰਾਂ ਖਵਾਉਣਗੇ। ਚੱਲ ਕੋਈ ਨਾ ਫਿਰ, ਹੁਣ ਐਂ ਕਿਉਂ ਕਰੀ ਜਾਂਦੀ ਹਾਂ, ਕੋਈ ਗੱਲ ਨਹੀਂ, ਮੈਂ ਤੈਨੂੰ ਤਾਈ ਐਂ ਕਹਿੰਦੀ ਸੀ ਦੇਖੀ ਜੇ ਕੋਈ ਗਲਤੀ ਹੋ ਗਈ ਹੋਵੇ ਮੈਨੂੰ ਵੀ ਮਾਫ਼ ਕਰ ਦੀ, ਮੈਂ ਵੀ ਕਰਮੇ ਮਗਰ ਲੱਗ ਜਾਂਦੀ ਸੀ ਬੇੜਾ ਬੈਠੀ ਵਾਲੇ ਮਗਰ, ਮੈਨੂੰ ਕੀ ਪਤਾ ਸੀਗਾ ਵੀ ਉਹ ਵੀ ਮਗਰ ਲੱਗ ਕੇ ਐਡੇ ਵੱਡੇ ਕਾਂਡ ਕਰੂਗਾ। ਉਹ ਤਾਂ ਮੈਂ ਤਾਂ ਤੈਨੂੰ ਬਥੇਰਾ ਸਮਝਾਉਂਦੀ ਤੀ ਹੈਂ ਵੀ ਜਿਹੜਾ ਉਹੀ ਗੱਲ ਸੱਸ ਸਹੁਰਾ ਗੱਲ ਕਹਿੰਦੇ ਹੁੰਦੇ ਨੇ ਭਾਈ ਮੰਨਿਆ ਕਰੋ, ਸਾਡੇ ਉੱਤੋਂ ਦੀ ਸਾਰੀਆਂ ਹਵਾਵਾਂ ਲੰਘ ਗਈਆਂ, ਸਿਆਣੇ ਬੰਦੇ ਦੀ ਜਦੋਂ ਆਪਾਂ ਗੱਲ ਨਹੀਂ ਨਾ ਮੰਨਦੇ ਫਿਰ ਠੋਕਰ ਹੀ ਹੁੰਦੀਆਂ ਨੇ ਜ਼ਿੰਦਗੀ 'ਚ, ਹੋਰ ਕੁਛ ਨਹੀਂ ਹੁੰਦਾ। ਆਪਣੀਆਂ ਗੱਲਾਂ ਤਾਂ ਬੁਰੀਆਂ ਲੱਗਦੀਆਂ ਨੇ ਭੈਣੇ, ਇਹਨਾਂ ਨੂੰ ਜਮਾਂ ਨਹੀਂ ਚੰਗੀਆਂ ਲੱਗਦੀਆਂ, ਹੈਂ ਆਪਾਂ ਤਾਂ ਕੁੱਤੇ ਭੌਂਕਦੇ ਹਾਂ। ਕਿਸੇ ਨੂੰ ਤਾਂ ਮੇਰਾ ਜੀ ਨਹੀਂ ਕਰਦਾ ਸੀ, ਮੇਰਾ ਪੁੱਤ ਤਾਂ ਮੇਰੀ ਜ਼ਮੀਨ ਪਿੱਛੇ ਲੜਦਾ ਸੀ, ਕਰਮੇ ਦਾ ਮੈਂ ਕੀ ਚੱਕ ਲਿਆ ਸੀ ਹਾਂ ਜਿਹਨੇ ਮੇਰਾ ਬਰੋਬਰ ਗਲ ਕੁੱਟਿਆ। ਹੁਣ ਤਾਈ ਕੀ ਪਤਾ ਇਹਨਾਂ ਦੀਆਂ ਕੀ ਗਿੱਟ ਮਿੱਟ ਹੋਈਆਂ ਸੀ, ਕੀ ਗੱਲਾਂ ਹੋਈਆਂ ਸੀ, ਮੈਨੂੰ ਕਿਹੜਾ ਉਹ ਦੱਸਦਾ ਸੀ, ਤੇਰੇ ਸਾਹਮਣੇ ਅੱਧੀ ਰਾਤ ਨੂੰ ਆਉਂਦਾ ਸੀ ਡੱਕਿਆ ਡਕਾਇਆ, ਤੜਕੇ ਨੂੰ ਲੰਘ ਜਾਂਦਾ ਸੀਗਾ। ਮੈਂ ਦੱਸ ਮੈਂ ਹੀ ਬਥੇਰੀ ਔਖੀ ਹਾਂ, ਤੁਸੀਂ ਤਾਂ ਮੈਨੂੰ ਕਹਿ ਕੇ ਸੁਣਾ ਦਿੰਦੀ ਹੋ ਨਾ ਪੁੱਤ, ਮੈਂ ਕਾਹਨੂੰ ਸੁਣਾਉਂਦੀ ਹਾਂ, ਮੈਂ ਤਾਂ ਤੈਨੂੰ ਕਹੀ ਨਹੀਂ ਹਾਂ ਵੀ ਦੱਸ ਉਹਦਾ ਮੈਂ ਕੀ ਮਾੜਾ ਕਰਿਆ ਸੀ, ਉਹ ਤਾਂ ਸੋਚ ਲੈਂਦਾ ਸਮਾਂ ਹਟਾਉਂਦਾ ਵੱਡਾ ਸੀ ਨਾ, ਆਹ ਕੰਮ ਨਾ ਤਾਈ ਨਾਲ ਕਰ, ਤਾਈ ਨੇ ਬਥੇਰੇ ਦਸਾਉਂਟੇ ਕੱਟੇ ਨੇ। ਉਹੀ ਤਾਂ ਗੱਲ ਆ, ਸਿਆਪੇ ਉਹਨਾਂ ਨੇ ਕਰੇ ਨੇ, ਇੱਥੇ ਸੁਣਨੀਆਂ ਮੈਨੂੰ ਪੈਂਦੀਆਂ ਨੇ ਸਾਰਿਆਂ ਦੀਆਂ, ਮੈਂ ਦੱਸ ਫਿਰ ਕਿੱਧਰ ਨਿਕਲ ਜਾ। ਸੁਣਨੀਆਂ ਪੈਣਗੀਆਂ ਵੀਰ, ਜਦੋਂ ਮੈਂ ਤੈਨੂੰ ਕਹਿੰਦੀ ਹੁੰਦੀ ਉਹ ਤਾਂ ਬੰਦੇ ਦੀ ਬਣ ਕੇ ਬਹਿਗੀ ਨਾ, ਦਾਰੂ ਵੀ ਛੱਡ ਗਿਆ, ਇਹ ਤਾਂ ਕੁਛ ਨਹੀਂ ਖਾਂਦਾ ਪੀਂਦਾ, ਸਾਨੂੰ ਵੀ ਨਹੀਂ ਸਿੱਧੇ ਮੂੰਹ ਬੋਲਦੀ ਸੀ, ਹੁਣ ਪਤਾ ਲੱਗ ਗਿਆ ਨਤੀਜੇ ਦਾ, ਗੱਲ ਕਿੱਥੇ ਕੁ ਪਹੁੰਚ ਗਈ, ਚੱਲ ਨਾਲੇ ਸਾਨੂੰ ਬਸ਼ਰਮੀ ਦਵਾਤੀ। ਓਹੋ ਮਾਂ ਮੈਨੂੰ ਵੀ ਐਂ ਸੀ ਵੀ ਉਹ ਸੁਧਰ ਜੂਗਾ, ਕੀ ਪਤਾ ਮੈਨੂੰ ਇੱਧਰ ਜੇ ਨਾ ਜਾਊਂਗੀ ਸੁਧਰ ਜੇ ਨਾ ਕਲੇਸ਼ ਕਰੇ ਸੁਧਰ ਗਿਆ, ਪਰ ਮੈਨੂੰ ਕੀ ਪਤਾ ਸੀ ਵੀ ਉਹ ਐਡੇ ਐਡੇ ਬੈਰ ਪਾ ਦੂਗਾ ਸਾਰੇ ਪਾਸੇ, ਨਾਲੇ ਬੁਰੇ ਕੰਮ ਦੇ ਨਤੀਜੇ ਪੁੱਤ ਬੁਰੇ ਹੀ ਹੁੰਦੇ ਨੇ, ਹੁਣ ਖਬਰ ਹੈ ਕਿੱਥੇ ਜਾ ਕੇ ਕਿਵੇਂ ਗੱਲ ਨਿਬੜੂਗੀ। ਹਾਂ ਕੀ ਜਿਹੜੀ ਉਹਨਾਂ ਨੇ ਕਿਸੇ ਨੇ ਕਹੀ ਐਡੀ ਗੱਲ ਖੰਡਿਆ ਤੀ, ਉਹ ਤਾਂ ਉਹੀ ਗੱਲ ਹੈ ਕਿ ਮੈਂ ਚੁੱਪ ਕਰ ਗਈ ਫਿਰ ਵੀ, ਨਹੀਂ ਖਾਨੀ ਮੈਂ ਕਿੱਥੇ ਕੁ ਤੱਕ ਤਾਹਾਂ ਤੱਕ ਪਹੁੰਚਦੀ ਵੀ, ਚੱਲ ਕੋਈ ਨਹੀਂ ਘਰ ਦੇ ਜਵਾਕ ਨੇ, ਹਲੇ ਵੀ ਮੇਰਾ ਤਾਂ ਢਿੱਡ ਮੱਚਦਾ, ਨਾਲੇ ਮੇਰੇ ਨਾਲ ਐਡੀ ਕਰ ਗਏ ਤੇਰਵੀਂ। ਸਹੀ ਗੱਲ ਹੈ ਤਾਈ, ਸਾਡਾ ਘਰ ਵੀ ਤਾਂ ਪੱਟੇ ਗਏ ਤੇਰੇ ਸਾਹਮਣੇ, ਜਵਾਕ ਵਾਰ ਵਾਰ ਪੁੱਛਦੇ ਨੇ, ਹੁਣ ਉਹਨਾਂ ਨੂੰ ਕੀ ਦੱਸਾਂ ਵੀ ਕਿੱਥੇ ਗਿਆ ਤੇਰਾ ਪਿਓ। ਕੋਈ ਨਾ ਭੈਣੇ, ਸੋਚ ਨਾ ਕਰ, ਜਿਹੜੀਆਂ ਖਾਣੀਆਂ ਸੀ ਠੋਕਰਾਂ ਤਾਂ ਇਹ ਖਾ ਲਈਆਂ, ਦੇਖ ਮੇਰੀ ਗੱਲ ਸੁਣ, ਆਪਾਂ ਨੇ ਕਦੇ ਜਵਾਨ ਸਾਂਝੀ ਨਹੀਂ ਕਰੀ ਸੀ, ਆਪਾਂ ਭੈਣਾਂ ਵਾਂਗੂ ਰਹੀਆਂ ਹੁਣ ਤੱਕ, ਠੀਕ ਹੈ ਤੈਨੂੰ ਅਸੀਂ ਧੱਕਾ ਨਹੀਂ ਦਿੰਦੇ, ਕਿਤੇ ਰਹਿਣ ਮੇਰੀਆਂ ਨੂੰਹਾਂ, ਕਿਤੇ ਰਹਿਣ ਮੇਰੇ ਪੁੱਤ, ਜੇ ਮੈਨੂੰ ਰੋਟੀ ਦੇਣਗੇ ਮੈਂ ਤੈਨੂੰ ਉਹ 'ਚੋਂ ਅੱਧੀ ਦਿਉਂ ਤੈਨੂੰ ਪਹਿਲਾਂ, ਠੀਕ ਹੈ। ਹਾਂ ਹੁਣ ਨਾ ਤੂੰ ਸੋਚ ਕਰ, ਹੁਣ ਨਾ ਤੂੰ ਰੋ, ਚੁੱਪ ਕਰਕੇ ਮੇਰੇ ਚੁੱਲ੍ਹੇ 'ਤੇ ਬੈਠੀ ਰਹਿ। ਪਤਾ ਜਾਂਦੀ ਨਹੀਂ ਜਾਂਦੀ ਉੱਧਰ, ਮੈਨੂੰ ਤਵਾਰੀ ਨਹੀਂ ਰਹੀ ਭੈਣੇ ਉਹਨਾਂ 'ਤੇ, ਜਦ ਮੇਰਾ ਰਾਤ ਨੂੰ ਗਲ ਘੁੱਟਦੇ ਨੇ, ਮੈਨੂੰ ਦਿਨੇ ਵੀ ਕੁਛ ਦਾਲ ਰੋਟੀ 'ਚ ਪਾ ਕੇ ਕੁਛ ਦੇ ਸਕਦੇ ਨੇ, ਜਦੋਂ ਉਹਨਾਂ ਨੇ ਮੈਨੂੰ ਮਾਰਨੇ ਤੱਕ ਲਿਆ, ਇਹ ਤਾਂ ਉਹੀ ਗੱਲ ਹੈ ਕਿ ਮਾਰਨ ਨਾਲੋਂ ਬਚਾਉਣ ਵਾਲਾ ਤਕੜਾ ਸੀ, ਜਿਹਨੇ ਮੈਂ ਬਚਾ ਤੀ, ਇਹਨਾਂ ਨੇ ਮੇਰੇ ਨਾਲ ਕੋਈ ਕਸਰ ਨਹੀਂ ਛੱਡੀ। ਤਵਾਰੀ ਹੈ ਹੀ ਨਹੀਂ ਭੈਣੇ, ਹੁਣ ਇਹਨਾਂ ਦੀ ਕੋਈ ਤਵਾਰੀ ਨਹੀਂ ਹੈਗੀ,
ਕੋਈ ਨਾ ਤਾਈ, ਆ ਵੀ ਤੇਰਾ ਆਪਦਾ ਘਰ ਹੈ, ਤੂੰ ਇੱਥੇ ਰਹਿ, ਜਿਹੋ ਜਿਹੀ ਅਸੀਂ ਖਾਵਾਂਗੇ ਉਹੋ ਜਿਹੀ ਤੈਨੂੰ ਖਵਾਵਾਂਗੇ, ਜਮਾਂ ਚਿੰਤਾ ਨਾ ਕਰ ਤੂੰ। ਇੱਕ ਗੱਲ ਹੋਰ ਹੈ, ਇੰਨੀ ਚੀਜ਼ ਦੀ ਸਾਨੂੰ ਲੋੜ ਨਹੀਂ ਪੈਣੇ, ਉਹਨਾਂ ਨੂੰ ਸੰਭਾਲ ਦੇ ਸਾਰਾ ਕੁਛ, ਕਦੇ ਆ ਚੱਕੋ ਭਾਈ ਸਾਂਭੋ ਆਪਦਾ, ਮੇਰੀ ਗੁੱਲੀ ਹੈ, ਮੈਂ ਆਪਦੀ ਦਰਾਣੀ ਬਣੀ ਖਾ। ਤੈਨੂੰ ਤਾਂ ਲੋੜ ਨਹੀਂ ਪੈਣੇ, ਮੈਂ ਮੰਨਦੀ ਹਾਂ ਉਹੀ ਗੱਲ ਹੈ ਕਿ ਜਿਉਂਦੇ ਰਹਿਣ ਤੇਰੇ ਵਰਤਣ ਵਾਲੇ, ਮੈਂ ਤਾਂ ਆਪਦੇ ਪੋਤੇ ਦਾ ਇਹ ਕਿ ਢਿੱਡ ਖਾਲੀ ਰੱਖ ਨਹੀਂ ਸਕਦੀ, ਉਹ ਵੀ ਉਹੀ ਗੱਲ ਹੈ, ਮੇਰੇ ਪੁੱਤ ਦਾ ਪੁੱਤ ਹੈ, ਉਹਦਾ ਮੈਂ ਹਿੱਸਾ ਕਿਵੇਂ ਮਾਰ ਦਿਆਂ ਵੀਰ, ਮੈਂ ਉਹਦਾ ਹਿੱਸਾ ਨਹੀਂ ਮਾਰਦੀ, ਉਹਦੇ ਹਿੱਸੇ ਪਿੱਛੇ ਸਾਰੇ ਸਿਆਪੇ ਨੇ ਮੇਰੇ ਤੇ ਛਿੜੇ ਹੋਏ। ਛੇੜਦੀ ਨਾ ਤੂੰ, ਕਾਹਨੂੰ ਆ ਦੁੱਖ ਦੇਖਣੇ ਪੈਂਦੇ, ਗੱਲ ਹੀ ਨਾ ਛੇੜਦੀ ਤੂੰ। ਕਿਵੇਂ ਨਾ ਛੇੜਾਂ, ਜਿਹੜਾ ਉਹਦਾ ਹਿੱਸਾ ਦੁੱਧ ਵਰਗਾ ਉਹਦੇ ਨਾਂ ਲਵਾਉਂਗੀ, ਉਹ ਰਾਣੀ ਮੁੱਕਰਦੀ, ਜਵਾਨ ਤਾਂ ਜਵਾਨ ਹੀ ਆ, ਲੋਹੇ ਤੇ ਲਕੀਰ ਹੈ। ਬਾਪੂ ਮਹਾਰਾਜ, ਵਕੀਲ ਦਾ ਫੋਨ ਆਇਆ ਸੀਗਾ, ਉਹਨੇ ਜਵਾਨਤ ਭਰਤੀ ਸੀ ਤੇ ਉਹਨਾਂ ਦੀ ਜਵਾਨਤ ਹੋ ਗਈ ਤੇ ਆਪਾਂ ਨੂੰ ਲੈਣ ਜਾਣਾ ਪਊ ਉਹਨਾਂ ਨੂੰ। ਉਹ ਤਾਂ ਸ਼ੇਰਾ ਤੇਰੀ ਗੱਲ ਠੀਕ ਹੈ ਰਾਜ, ਪਤਾ ਤਾਂ ਮੈਨੂੰ ਵੀ ਹੈ ਵੀ ਜਵਾਨਤ ਲੱਗ ਗਈ, ਪਰ ਮੈਨੂੰ ਤਾਂ ਇਹੀ ਫਿਕਰ ਖਾਈ ਜਾਂਦਾ ਸ਼ੇਰਾ, ਜਦੋਂ ਕਰਮਾ ਘਰ ਆ ਗਿਆ ਵੀ ਉਹਨੂੰ ਆਪਾਂ ਅੱਡ ਰੱਖਾਂਗੇ ਕਿ ਨਾਲ ਰੱਖਾਂਗੇ। ਬਾਪੂ ਤੂੰ ਅਹੀਆਂ ਗੱਲਾਂ ਕਾਹਨੂੰ ਕਰਦਾ ਹੈ, ਉਹ ਦੇਖ ਲੈ 2 ਮਹੀਨੇ ਹੋ ਗਏ ਉਹਨੂੰ ਜੇਲ੍ਹ 'ਚ, ਅਤੇ ਜੇਲ੍ਹ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਉੱਥੇ ਤਾਂ ਵੱਡੇ ਵੱਡੇ ਬਦਮਾਸ਼ ਸੁਧਰ ਜਾਂਦੇ ਹੁੰਦੇ ਨੇ, ਤਾਂ ਹੀ ਤਾਂ ਉਹਦਾ ਨਾਂ ਸੁਧਾਰ ਘਰ ਰੱਖਿਆ ਹੁੰਦਾ। ਤੂੰ ਫਿਕਰ ਨਾ ਕਰ, ਹੁਣ ਤਾਂ ਉਹ ਸੁਧਰ ਗਿਆ ਹੋਊ, ਉਹਨੂੰ ਆਪਾਂ ਨਾਲ ਹੀ ਰੱਖ ਲਾਂਗੇ ਆਪਦੇ। ਉਹ ਮੈਂ ਤਾਂ ਵਾਹਿਗੁਰੂ ਦਾ ਇਹੀ ਸ਼ੁਕਰ ਮਨਾਉਣਾ ਵੀ ਉਹ ਬੰਦਾ ਬਣ ਜੇ, ਆਪਾਂ ਤਾਂ ਗੰਗਾ ਨਾ ਲਾਂਗੇ। ਰਾਜਪੁੱਤ ਲੈਣ ਤਾਂ ਜਾਂਦਾ ਤੂੰ ਉਹਨਾਂ ਨੂੰ, ਪਰ ਤੇਰੀ ਤਾਈ ਨੇ ਇੱਕ ਗੱਲ ਕਹੀ ਹੈ, ਕਹਿੰਦੀ ਵੀ ਮੈਂ ਜਿਉਂਦੀ ਜਿਉਂਦੀ ਆਪਦੇ ਪੁੱਤ ਨੂੰ ਮੱਥੇ ਨਹੀਂ ਲਾਉਣਾ ਚਾਹੁੰਦੀ। ਉਹ ਕਾਮਲੀਏ, ਉਹਦੇ ਮਨ 'ਚ ਗੁੱਸਾ ਹੈ, ਹੌਲੀ ਹੌਲੀ ਠੰਡਾ ਹੋ ਜੂ, ਉਹ ਨਾਲੇ ਪੁੱਤ ਕਪੁੱਤ ਹੋ ਸਕਦੇ ਨੇ, ਮਾਂ ਪਿਓ ਤੋਂ ਫਿਰ ਵੀ ਨਹੀਂ ਮਾੜਾ ਹੁੰਦਾ, ਉਹ ਨਾਲੇ ਇਹੀ ਜਿਹੀ ਮਾਂ ਕਿਹੜੀ ਹੈ ਜਿਹੜੀ ਆਪਦੀ ਔਲਾਦ ਨੂੰ ਮਾਫ਼ ਨਾ ਕਰ ਸਕੇ, ਉਹਨਾਂ ਨੇ ਤਾਂ ਜਿਹੜੀ ਕਰਨੀ ਸੀ ਕਰਤੀ। ਚੱਲ ਫਿਰ ਹੁਣ ਜਿਹੜਾ ਉਹ ਕਹਿੰਦੀ ਹੈ, ਉਹਨਾਂ ਕੁ ਚਿਰ ਤਾਂ ਉਹਦੇ ਮੱਥੇ ਨਾ ਹੀ ਲਾਇਓ, ਉਹਨੂੰ ਕਹਿ ਦਿਓ ਭਾਈ ਸਾਡੇ ਘਰ ਨਾ ਹੀ, ਤੂੰ ਉੱਧਰ ਹੀ ਬਹਿ ਜਾ। ਬਾਪੂ ਤੁਸੀਂ ਇਹ ਸਾਰੀਆਂ ਗੱਲਾਂ ਛੱਡੋ, ਇੱਕ ਵਾਰੀ ਆਪਾਂ ਉਹਨਾਂ ਨੂੰ ਲੈ ਕੇ ਆਈਏ, ਨਾਲੇ ਸਮਾਂ ਇੱਕ ਇਹੀ ਜਿਹੀ ਚੀਜ਼ ਹੁੰਦੀ ਹੈ, ਇਹਦੇ ਨਾਲ ਨਾ ਸਾਰੇ ਜ਼ਖਮ ਭਰ ਜਾਂਦੇ ਨੇ ਟਾਈਮ ਪਾ ਕੇ। ਚੱਲੀਏ ਆਪਾਂ ਹੁਣ। ਚੱਲ ਸਿਰ ਆ ਜਾ, ਹੋ ਖੜਾ, ਲੈ ਆਓ। ਉਹ ਮੇਰੀ ਗੱਲ ਸੁਣ ਸਿਰਾ। ਹਾਂਜੀ ਭਾਈ, ਤੇਰੀ ਮਾਂ ਦੇ ਮਨ 'ਚ ਬਹੁਤ ਜ਼ਿਆਦਾ ਗੁੱਸਾ ਹੈ, 5-4 ਦਿਨ ਉਹਦੇ ਮੱਥੇ ਨਾ ਲੱਗੀ। ਨਾ ਤਾਇਆ, ਮੱਥੇ ਲੱਗੇ ਬਿਨਾਂ ਕਿਵੇਂ ਸਰੂਗਾ, ਮੱਥੇ ਤਾਂ ਅਸੀਂ ਜ਼ਰੂਰ ਲੱਗਾਂਗੇ, ਸਾਡੇ ਤੋਂ ਗਲਤੀ ਬਾਹਲੀ ਵੱਡੀ ਹੋਈ। ਭਾਈ ਆ ਵੀ ਬਾਪੂ ਸਹੀ ਕਹਿੰਦਾ ਹੈਗਾ, ਤਾਈ ਬਾਹਲਾ ਗੁੱਸਾ ਕਰੀ ਬੈਠੀ ਹੈ, ਅਤੇ ਅਸੀਂ ਤੁਹਾਡੇ ਫਾਇਦੇ ਦੀ ਗੱਲ ਹੀ ਕਰਦੇ ਹਾਂ ਵੀ 2-4 ਦਿਨ ਉਹਦੇ ਮੱਥੇ ਨਾ ਲੱਗਿਓ, ਕੋਈ ਨਹੀਂ ਇੰਨੇ ਨੂੰ ਗੱਲ ਠੰਡੀ ਪੈ ਜਾਂਦੀ ਹੈ। ਰਾਜ ਭਾਈ ਗੱਲ ਸਮਝਣ ਦੀ ਕੋਸ਼ਿਸ਼ ਕਰੀ, ਸਾਡੇ ਤੋਂ ਹੋਈ ਆ ਗਲਤੀ, ਸਾਡੇ ਤਾਂ ਅੰਦਰ ਅੰਦਰੋਂ ਹੀ ਐਂ ਹੋ ਰਿਹਾ ਵੀ ਯਾਰ ਕਦੋਂ ਪੈਰ ਫੜ ਲਈ ਅਸੀਂ ਸਾਡੀ ਮਾਂ ਦੇ, ਵੱਧ ਤੋਂ ਵੱਧ ਸਾਨੂੰ ਬਾਈ ਕੁੱਟ ਲੂਗੀ ਯਾਰ, ਹੋਰ ਕੀ ਹੁੰਦਾ। ਉਹ ਬਾਈ ਕੁੱਟਣ ਵਾਲੀ ਗੱਲ ਨਹੀਂ ਹੈ, ਤੁਸੀਂ ਕੰਮ ਕੋਈ ਛੋਟਾ ਨਹੀਂ ਕੀਤਾ ਹੈ, ਤੁਸੀਂ ਆਪ ਦੇਖ ਕੇ ਸੋਚ ਕੇ ਦੇਖੋ ਵੀ ਤੁਸੀਂ ਕਿਹੋ ਜਿਹਾ ਕੰਮ ਕੀਤਾ ਸੀ। ਬਾਈ ਗਲਤੀ ਤਾਂ ਨਹੀਂ ਹੈਗੀ, ਹੈਗਾ ਤਾਂ ਗੁਨਾਹ ਹੀ ਹੈ ਸਾਡਾ ਇਹ, ਪਰ ਬਾਈ ਹੋਰ ਬਣੀ ਵੀ ਕੀ ਹੁਣ। ਉਹ ਚੱਲ, ਉਹ ਤਾਂ ਪੁੱਤ ਹੈ, ਮਾਂ ਦੇ ਦਿਲ 'ਚ ਫਿਰ ਵੀ ਨਹੀਂ ਪਤਾ ਤਰਸ ਆ ਜੇ। ਮੁੰਡਿਆ ਮੇਰੀ ਗੱਲ ਸੁਣ ਕੇ ਗੌਰ ਕਰ ਲਈ, ਤੂੰ ਤਾਂ ਖਾਸ ਕਰਕੇ ਜਮੀ ਨਾ ਮੱਥੇ ਲੱਗੀ ਓਏ। ਬਾਪੂ ਮੇਰੀ ਗੱਲ ਸੁਣ ਲਾ, ਇੱਕ ਵਾਰੀ ਸਾਨੂੰ ਤਾਈ ਕੋਲੇ ਲੈ ਜਾ, ਜੋ ਤਾਈ ਦਾ ਫੈਸਲਾ ਹੋਊਗਾ ਸਿਰ ਮੱਥੇ ਆ। ਚੱਲ ਬਾਪੂ ਕੋਈ ਗੱਲ ਨਹੀਂ, ਹਟਦੇ ਤਾਂ ਹੈ ਹੀ ਨਹੀਂ ਇਹ, ਆ ਜਾਓ। ਇਹਨਾਂ ਨੇ ਪਹਿਲਾਂ ਗੱਲ ਮੰਨੀ ਹੈ ਤੇ ਨਾ ਹੁਣ ਮੰਨਣਾ। ਭਾਈ ਬੀਬੀ ਸਾਡੇ ਤੋਂ ਗਲਤੀ ਹੋ ਗਈ। ਕਾਕੇ ਮੈਂ ਤੈਨੂੰ ਕਿਹਾ ਸੀ ਨਾ ਵੀ ਮੇਰੇ ਮੱਥੇ ਨਾ ਲੱਗਣ,
ਇਹਨਾਂ ਨੂੰ ਮੇਰੇ ਅੱਖਾਂ ਤੋਂ ਦੂਰ ਕਰ ਦੇ, ਮੈਂ ਇਹਨਾਂ ਨੂੰ ਦੇਖਣਾ ਨਹੀਂ ਚਾਹੁੰਦੀ। ਕੋਈ ਨਹੀਂ ਭਾਬੀ, ਤੇਰਾ ਬੱਚਾ ਇੱਕ ਵਾਰੀ ਮਾਫ ਕਰ ਦੇ, ਮਾੜਾ ਮੋਟਾ ਸਮਝਾ ਦੇ। ਨਾ ਕਰਦੇ, ਇਹ ਗੱਲ ਤਾਂ ਹੋ ਨਹੀਂ ਸਕਦੀ, ਇਹ ਮੇਰਾ ਪੁੱਤ ਹੋ ਹੀ ਨਹੀਂ ਸਕਦਾ ਜਿਹੜਾ ਆਪਦੀ ਮਾਂ ਦਾ ਬੁਰਾ ਤੱਕੇ। ਇਹਨੂੰ ਪਰਾ ਕਰ ਦੇ, ਮੈਨੂੰ ਇਹਦੀ ਲੋੜ ਨਹੀਂ, ਮੈਂ ਇਹਦਾ ਮੂੰਹ ਦੇਖਣਾ ਚਾਹੁੰਦੀ ਨਹੀਂ। ਸਾਨੂੰ ਤਾਂ ਤਾਈ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ, ਅਸੀਂ ਐਡਾ ਵੱਡਾ ਪਾਪ ਕਰਿਆ ਸੀਗਾ ਵੀ ਅਸੀਂ ਆਪਦੀ ਮਾਂ ਵਰਗੀ ਤਾਈ ਨੂੰ ਮਾਰਨ ਲੱਗ ਗਏ ਜੀ। ਮੈਂ ਆਹ ਕੰਜਰ ਬੱਚੇ ਲੱਗ ਕੇ, ਤੇਰੀ ਤਾਂ ਮਾਂ ਵਰਗੀ ਤਾਈ ਸੀਗੀ, ਉਹਦੀ ਤਾਂ ਮਾਂ ਸੀ, ਮਾੜੀ ਮੋਟੀ ਤਾਂ ਵੀ ਸ਼ਰਮ ਕਰਦਾ, ਹਜੇ ਵੀ ਤੂੰ ਸ਼ੁਕਰ ਮਨਾ। ਤਾਈ ਨੇ ਵਿਚਾਰੀ ਨੇ ਫੇਰ ਵੀ ਤੁਹਾਡੇ ਕੇਸ ਨੂੰ ਹਲਕਾ ਕਰਾਇਆ ਤੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦੀ ਜ਼ਮਾਨਤ ਕਰਾ ਲਓ, ਜੇ ਕੋਈ ਹੋਰ ਬੰਦਾ ਹੁੰਦਾ ਨਾ ਤਾਈ ਦੀ ਥਾਂ ਤੇ ਤੁਹਾਨੂੰ ਜੇਲ੍ਹ 'ਚ ਹੀ ਪਿਆਂ ਨੂੰ ਤੁਸੀਂ ਮਰ ਜਾਂਦੇ, ਛੱਡ ਜਾਂਦੇ। ਹਾਂ, ਸਾਰੀ ਉਮਰ ਨਹੀਂ ਸੀ ਤੁਸੀਂ ਬਾਹਰ ਨਿਕਲ ਸਕਦੇ, ਇਹ ਤਾਂ ਤਾਈ ਦੀ ਬਦੌਲਤ ਹੈ ਜਿਹੜੇ ਤੁਸੀਂ ਬਾਹਰ ਆ ਗਏ। ਤਾਈ ਐ ਨਾ ਕਰ, ਮੈਂ ਤੇਰੇ ਮੂਹਰੇ ਝੋਲੀ ਅੜਦਾ, ਮੈਨੂੰ ਮਾਫ਼ ਕਰ ਦੇ, ਮਾਫ਼ ਕਰ ਦੇ। ਦਾਰੂ ਦੇ ਨਸ਼ੇ 'ਚ ਤੇ ਲਾਲਚ ਦੇ ਨਸ਼ੇ ਦੇ ਵਿੱਚ ਆ ਕੇ ਐਡਾ ਵੱਡਾ ਪਾਪ ਕਮਾਉਣ ਲੱਗਿਆ ਸੀ, ਮਾਫ਼ ਕਰ ਦੇ ਤਾਈ। ਰੱਬ ਮਾਫ਼ ਕਰੂਗਾ, ਮੈਂ ਕੀ ਕਰ ਸਕਦੀ ਆ, ਰੱਬ ਨੇ ਵੀ ਨਹੀਂ ਮਾਫ਼ ਕਰਨੇ ਭੈਣੇ। ਤੂੰ ਹੀ ਸਾਡਾ ਰੱਬ ਆ ਤਾਈ, ਮਾਫ਼ ਕਰ ਦੇ ਆਲੇ ਆਲੇ। ਜੇ ਰੱਬ ਸਮਝਦੇ ਇੰਨਾ ਗਿਰਦੇ ਨਹੀਂ ਤੇ। ਉਹ ਬੀਬੀ ਦਾਰੂ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਤੋਂ ਬਹੁਤ ਵੱਡਾ ਪਾਪ ਹੋ ਗਿਆ ਤੇ। ਅਭੀ ਦੇਖ ਪਰੇ ਹੋ ਜਾ, ਜਾ ਆਪਦੇ ਘਰ ਨੂੰ ਜਾ। ਨਹੀਂ, ਮੈਨੂੰ ਲੋੜ ਨਹੀਂ ਤੇਰੀ। ਨਹੀਂ ਨਹੀਂ ਬੀਬੀ, ਤੂੰ ਮੇਰੇ ਨਾਲ ਚੱਲ ਕਰੇ, ਮੈਥੋਂ ਗਲਤੀ ਹੋਈ ਆ, ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਬਸ ਕਰ ਬਾਈ, ਬੀਬੀ ਅੱਜ ਤੋਂ ਬਾਅਦ ਸਾਡੇ ਨਾਲ ਰਹੂਗੀ, ਇਹਦਾ ਪੋਤਾ ਜਿਉਂਦਾ, ਕੋਈ ਲੋੜ ਨਹੀਂ। ਜੇ ਇੰਨਾ ਹੀ ਮਾਂ ਦਾ ਸੀ ਨਾ ਤਾਂ ਉਹਦੇ ਸੋਚਣਾ ਸੀ ਵੀ ਤੂੰ ਕੀ ਕਰੀ ਜਾਣਾ, ਨਾਲੇ ਨਾ ਇਹੀ ਸਭ ਕਲੇਸ਼ ਦੇ ਡਰ ਦੀ ਮਾਰੀ ਨਾ ਮੈਂ ਪੱਗ ਨਹੀਂ ਸੀ ਲੈਂਦੀ। ਉਦੋਂ ਮੇਰੀ ਮਾਂ ਨੂੰ ਕਿਹਾ ਸੀ ਮੈਂ ਵੀ ਜਿਹੜਾ ਸ਼ਰੀਕਾਂ ਦਾ ਕਲੇਸ਼ ਹੁੰਦਾ ਨਾ ਇਹ ਕਿਸੇ ਨਾ ਕਿਸੇ ਦੀ ਜਾਨ ਲੈ ਕੇ ਹਟਦਾ, ਤੇ ਅੱਜ ਆਹ ਕਲੇਸ਼ ਇੰਨਾ ਵੱਧ ਗਿਆ ਮੇਰੀ ਮਾਂ ਤੇ ਮੇਰੇ ਜਵਾਕ ਦੀ ਜਾਨ ਤੇ ਬਣ ਗਈ। ਪਰ ਯਾਰ, ਦੋਵੇਂ ਹੱਥ ਜੋੜ ਕੇ ਤੇਰੇ ਬੂਰੇ ਵੀ ਮਾਫੀ ਮੰਗਦਾ, ਮੈਂ ਗੁਨਾਹਗਾਰ ਕੱਲਾ ਮੇਰੀ ਬੀਬੀ ਦਾ ਨਹੀਂ, ਮੈਂ ਤੇਰਾ ਵੀ ਆ। ਅਸੀਂ ਤੇਰੇ ਮੁੰਡੇ ਨੂੰ ਵੀ ਮਾਰਨ ਦੀ ਕੋਸ਼ਿਸ਼ ਕਰੀ ਸੀ। ਦੇਗਾ ਤਾਹੀ ਮੂੰਹ ਦਿਖਾਉਣਾ, ਮੈਨੂੰ ਤਾਹੀ ਮੂੰਹ ਦਿਖਾਉਣਾ ਵੀ ਨਾਗਾ ਮੈਂ ਤੈਨੂੰ ਢਿੱਡ 'ਚ ਸੱਪ ਪਾਲ ਲਿਆ ਵੀ ਵੱਡਾ ਹੋ ਕੇ ਜੋ ਮੇਰੇ ਡੰਗ ਮਾਰੇ, ਲੱਖ ਲਾਂਤ ਮੇਰੇ ਜੰਮਣ ਦੇ ਤੈਨੂੰ। ਤੁਹਾਨੂੰ ਕੀ ਲੱਗਦਾ ਵੀ ਪਤਾ ਨਹੀਂ ਕਿਸੇ ਨੂੰ, ਸਾਨੂੰ ਸਾਰਾ ਪਤਾ ਤੁਹਾਡੀ ਕਰਤੂਤ ਦਾ। ਉਹ ਮੁੰਡਾ ਟਾਲਿਆ ਮੈਂ ਪਾਸੇ ਦੋ ਦਿਨ, ਮੈਂ ਕਿਹਾ ਕਿਤੇ ਆਉਂਦੇ ਨੂੰ ਨਾ ਵੜਦੇ ਉਹ ਵੀ ਮੇਰਾ ਬਲੂਰ ਚੱਕ ਲਿਆ ਸੀ ਨਾ। ਨਹੀਂ ਨਹੀਂ ਹੁਣ ਨਹੀਂ ਇਹ ਪਾਪ ਹੁੰਦਾ। ਬਾਪੂ ਮੇਰੀ ਗੱਲ ਸੁਣ, ਟਿੱਬੇ ਦੇ ਖੜਾ ਕੇ ਗੋਲੀ ਮਾਰਦੇ ਉਹ ਵੀ ਸਾਡੇ ਲਈ ਘੱਟ ਆ, ਮੈਂ ਤੁਹਾਡੇ ਸਾਰਿਆਂ ਮੂਹਰੇ ਹੱਥ ਮੰਨਦਾ ਬੀਬੀ, ਤੂੰ ਕਹੇ ਇਹਨਾਂ ਸਾਰਿਆਂ ਨੂੰ ਮੈਨੂੰ ਮਾਫ਼ ਕਰ ਦੇਵੇਂਗੇ, ਅੱਜ ਤੋਂ ਬਾਅਦ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ। ਉਹ ਲੋਕੋ ਮੇਰੇ ਵਰਗਾ ਪਾਪੀ ਬੰਦਾ ਕਿਸੇ ਦੇ ਘਰੇ ਨਾ ਜੰਮੇ, ਜਿਹਨੇ ਆਪਦਾ ਘਰ ਹੱਸਦਾ ਬੱਸਦਾ ਐਂ ਉਜਾੜ ਕੇ ਰੱਖਤਾ, ਅੱਡ ਮਿੱਡ ਹੋ ਕੇ ਆ ਬੰਦੇ ਦੇ ਲਾਲਚ ਵਿੱਚ ਆ ਕੇ ਮੈਂ ਆਪਦੀ ਤਾਈ ਦਾ ਗਲਾ ਘੋਟਿਆ ਤੇ ਮੈਂ ਜੇਲ੍ਹ ਕੱਟ ਕੇ ਆਇਆ। ਸੋ ਨਸ਼ੇ ਤੇ ਲਾਲਚ ਦੇ ਵਿੱਚ ਅੰਨੇ ਹੋ ਕੇ ਇਹੋ ਜਿਹਾ ਪਾਪ ਨਾ ਕਮਾਇਓ ਲੋਕੋ। ਤਾਈ, ਇਹਨਾਂ ਨੂੰ ਆਪਦੀ ਕੀਤੀ ਤੇ ਪਛਤਾਵਾ ਹੋ ਗਿਆ, ਹੁਣ ਤੂੰ ਵੀ ਇਹਨਾਂ ਨੂੰ ਮਾਫ਼ ਕਰ ਦੇ। ਮੇਰੀ ਗੱਲ ਸੁਣ ਲੈ ਰਾਜ, ਦੇਖ ਮੈਂ ਤਾਂ ਨਾ ਇਹਦੇ ਨਾਲ ਅੱਜ ਜਾਵਾਂ ਤੇ ਨਾ ਜਾਵਾਂ ਕੱਲ, ਮੇਰਾ ਫਰਜ਼ ਸੀ ਇਹਨਾਂ ਨੂੰ ਕੇਰਾਂ ਜੇਲ੍ਹ ਚੋਂ ਕਢਾਉਣ ਦਾ, ਮੈਂ ਕਿਹਾ ਤੇ ਪੁੱਤਾਂ ਦੇ ਨਾਂ ਤੇ। ਬੀਬੀ ਮੇਰੀ ਗੱਲ ਸੁਣ, ਬਾਕੀ ਦਾ ਦੇਖ। ਗੱਲ ਸੁਣ ਲਾ, ਚਾਹੇ ਤੂੰ ਜਿੰਨਾ ਮਰਜ਼ੀ ਛਿੱਤਰ ਮਾਰ ਲਾ, ਸਾਡੇ ਜਿਹੜੀ ਮਰਜ਼ੀ ਸਜ਼ਾ ਲਾ ਦੇ ਬੀਬੀ ਆਪਣੇ ਕੋਲੇ ਚੱਲ। ਤੈਨੂੰ ਇਹੀ ਸਜ਼ਾ, ਬਸ ਮੈਨੂੰ ਇੱਥੇ ਛੱਡ ਜਾ, ਮੈਂ ਮੇਰੀ ਨੂੰਹ ਤੇ ਮੇਰੇ ਪੋਤੇ ਕੋਲ ਰਹੂੰਗੀ। ਤੇਰੇ ਹਿੱਸੇ ਦੀ ਜ਼ਮੀਨ ਤੈਨੂੰ 3 ਕਿੱਲੇ ਦੇ ਚੁੱਕੀ ਆ, 3 ਕਿੱਲੇ ਮੇਰੇ ਪੋਤੇ ਦੇ ਨੇ, ਬਾਕੀ ਜ਼ਮੀਨ ਜਿਹੜੀ ਮੇਰੇ ਕੋਲ ਹੀ ਰਹੂਗੀ। ਬੀਬੀ ਐਂ ਕਿਉਂ ਕਰਦੀ ਆ, ਚੱਲ ਨਹੀਂ ਇਹਨੂੰ ਉਹ ਕਰਨਾ, ਮੇਰੇ ਨਾਲ ਤਾਂ ਬਗ ਚੱਲ, ਚੱਲ ਆਪਣੇ ਘਰੇ। ਮੇਰੀ ਗੱਲ ਸੁਣ ਲੱਭੋ, ਫਿਰ ਤਾਂ ਹਰ ਇੱਕ ਮੁੰਡਾ ਪਤਾ ਕੀ ਹੈ ਆਪਦੀ ਮਾਂ ਦੇ ਗਲੇ ਨੂੰ ਹੱਥ ਪਾਊਗਾ। ਜੇ ਅੱਜ ਤਾਈ ਤੁਹਾਨੂੰ ਮਾਫ਼ ਕਰਦੀ ਹੈ
ਕੱਲ ਨੂੰ ਤਿਆਰ ਹੋਰ ਇਹ ਗੱਲ ਸਿੱਖਣਗੇ ਵੀ ਕੋਈ ਗੱਲ ਨੀ, ਮਾਂ ਦੇ ਗਲੇ ਨੂੰ ਹੱਥ ਪਾ ਦੋ, ਮਾਂ ਤਾਂ ਮਾਂ ਹੁੰਦੀ ਹੈ ਨਾ, ਵੀ ਆਖਰ ਨੂੰ ਮਾਫ ਕਰ ਦੂਗੀ। ਜੇ ਇਹ ਜਿਹਾ ਨੂੰ ਪੰਜ ਚਾਰ ਨੂੰ ਸਜ਼ਾ ਮਿਲੂਗੀ ਨਾ, ਵੀ ਮਾਂ ਦੀ ਜਿਉਂਦੇ ਜੀ ਸ਼ਕਲ ਨਾ ਦੇਖ ਸਕੇ, ਤਾਂ ਹੀ ਇਹ ਜੇ ਸੁਧਰਨਗੇ। ਵੀ ਤੈਨੂੰ ਜਨਮ ਦੇ ਕੇ ਹੈ ਐਡਾ ਵੱਡਾ ਕਰਤਾ, ਵੀ ਤੂੰ ਵੱਡਾ ਹੋ ਕੇ ਮੇਰਾ ਗਲਾ ਕੁੱਟਦਾ, ਬਸ ਐਦੋਂ ਹੱਦ ਮੈਥੋਂ ਟੱਪੀ ਨੀ ਜਾਂਦੀ। ਨਾਲੇ ਅਭੀ ਬਾਈ, ਜਿਹੜੀ ਜ਼ਮੀਨ ਪਿੱਛੇ ਤੂੰ ਇੰਨਾ ਕੁਛ ਕੀਤਾ ਨਾ, ਜਿਹੜੀ ਮੇਰੇ ਮੁੰਡੇ ਦੇ ਨਾਲ ਜ਼ਮੀਨ ਆ, ਉਹ ਵੀ ਤੂੰ ਰੱਖ ਲਈ, ਸਾਨੂੰ ਲੋੜ ਨਹੀਂ ਤੁਹਾਡੀਆਂ ਜ਼ਮੀਨਾਂ ਦੀ। ਸਹੀ ਗੱਲ ਹੈ, ਤਾਂ ਹੀ ਤਾਂ ਕੁੜੀਆਂ ਇਹ ਗੱਲ ਕਹਿੰਦੀਆਂ ਵੀ ਅਸੀਂ ਪੱਗ ਨਹੀਂ ਲੈਂਦੀਆਂ, ਜੇ ਆਪਦੇ ਸਰੀਕੇ ਦੇ ਵਿੱਚ ਪੱਗ ਲੈਂਦੀਆਂ ਨੇ ਤਾਂ ਉਹਨਾਂ ਨਾਲ ਆਹ ਦੁਸ਼ਮਣੀਆਂ ਬੈਂਸਾਂ ਉਹਨਾਂ ਦੇ ਜਵਾਕਾਂ ਨਾਲ ਕੱਢਦੇ ਨੇਗੇ। ਇਹ ਨਾ ਹੋਵੇ ਕਿ ਪੱਗ ਲੈਣੀ ਵੀ ਇੱਕ ਲਾਣਤ ਬਣ ਜੇ, ਜੇ ਕੋਈ ਨਾ ਕੋਈ ਵਕਤ ਰੱਬ ਪਾ ਦਿੰਦਾ ਗਾ ਕਿਸੇ ਐਕਸੀਡੈਂਟ 'ਚ, ਕਿਸੇ ਆਪਦੀ ਬਿਮਾਰੀ ਦੇ ਚੱਕਰ 'ਚ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਧੀ ਭੈਣ ਨੂੰ ਇੰਨਾ ਮਜਬੂਰ ਨਾ ਕਰੋ ਕਿ ਸਾਰੀਆਂ ਆਪਣੀਆਂ ਧੀਆਂ ਭੈਣਾਂ ਇਹ ਕਹਿਣ ਵੀ ਮੈਂ ਪੱਗ ਨਹੀਂ ਲੈਣੀ। ਸਾਡਾ ਇੰਨੇ ਐਪੀਸੋਡ ਬਣਾਉਣ ਦੇ ਵਿੱਚ ਇਹੀ ਕੋਸ਼ਿਸ਼ ਕੀਤੀ ਹੈ ਵੀ ਸਰੀਕੇ ਆਵਾਜ਼ੀਆਂ ਦੇ ਵਿੱਚ ਆਪਾਂ ਇਹ ਭੁੱਲ ਜਾਂਦੇ ਹਾਂ ਵੀ ਆਪਾਂ ਕਿਸੇ ਬੱਚੇ ਦੀ ਜਾਨ ਲੈਂਦੇ ਹਾਂ, ਜ਼ਮੀਨ ਦੇ ਲਾਲਚ ਦੇ ਵਿੱਚ ਆ ਕੇ ਆਪਾਂ ਇਹ ਨਹੀਂ ਸੋਚਦੇ ਵੀ ਮੇਰਾ ਮਾਂ ਜਾਂ ਪਿਓ ਆ। ਅੱਜ ਦੇ ਕਲਯੁੱਗ ਦੇ ਸਮੇਂ ਦੇ ਵਿੱਚ ਇਹ ਸਭ ਚੀਜ਼ਾਂ ਚੱਲ ਰਹੀਆਂ ਨੇ। ਸਾਡੇ ਸਾਰੇ ਐਪੀਸੋਡ ਤੁਸੀਂ ਬਹੁਤ ਪਿਆਰ ਨਾਲ ਦੇਖੇ ਨੇ ਅਤੇ ਸਾਰੇ ਐਪੀਸੋਡਾਂ ਦਾ ਅੱਜ ਅਸੀਂ ਐਂਡ ਕੀਤਾ ਗਾ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜਾਣੇ ਅਣਜਾਣੇ ਦੇ ਵਿੱਚ ਸਾਥੋਂ ਸਾਰੀ ਟੀਮ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਦੇ ਬੱਚੇ ਸਮਝ ਕੇ ਮਾਫ਼ ਕਰਨਾ, ਅਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਜਿਵੇਂ ਇਸ ਵੀਡੀਓ ਨੂੰ ਪਿਆਰ ਦਿੱਤਾ ਅੱਗੇ ਵੀ ਐਪੀਸੋਡ ਲੈ ਕੇ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਇੱਕ ਗੱਲ ਹੋਰ ਹੈ, ਜ਼ਰੂਰ ਸੱਚਾਈ ਹੈ, ਇਹ ਮੇਰੇ ਨਾਲ ਬਣੀ ਹੋਈ ਹੈ, ਇਹ ਗੱਲ ਕਦੇ ਵੀ ਕਿਸੇ ਨਾਲ ਹੋਵੇ ਜਿਹੜੀ ਮੇਰੇ ਨਾਲ ਬਣੀ ਹੈ।